YouTube ਦੀ ਇਸ ਵੀਡੀਓ ਤੋਂ ਆਉਣ ਵਾਲਾ ਰੈਵਨਿਊ ਕਰੋਨਾ ਪੀੜਤਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਕਰਕੇ ਤੁਸੀਂ ਵੀ ਇਸ ਦੇ ਹਿੱਸੇਦਾਰ ਬਣੋ। ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਦੇਸ਼ ਜਿੱਤੇ ਅਤੇ ਕਰੋਨਾ ਹਾਰੇ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 1500 ਕਿਸਮਾਂ ਦੀਆਂ ਮਿਲਟਰੀ ਸਟਾਈਲ ਬੰਦੂਕਾਂ ਤੇ ਪਾਬੰਦੀ ਲਗਾਉਣ ਦਾ ਕੀਤਾ ਐਲਾਨ। ਬ੍ਰਿਟਿਸ਼ ਕੋਲੰਬੀਅਨ ਕਾਮਿਆਂ ਦੇ ਲਈ $1000 ਦੇ BC ਐਮਰਜੈਂਸੀ ਬੈਨੀਫਿਟ ਵਾਸਤੇ ਆਨਲਾਈਨ ਅਰਜ਼ੀਆਂ ਹੁਣ ਖੁੱਲੀਆਂ। ਪਹਿਲੇ 45 ਮਿੰਟਾਂ ਵਿੱਚ 16399 ਲੋਕਾਂ ਨੇ ਕੀਤਾ ਅਪਲਾਈ। ਓਨਟਾਰੀਓ ਵਿੱਚ COVID-19 ਕਾਰਨ 39 ਨਵੀਆਂ ਮੌਤਾਂ, 421 ਨਵੇਂ ਕੇਸ ਦਰਜ। ਇੱਕ ਸਰਵੇ ਦੇ ਅਨੁਸਾਰ ਕੈਨੇਡੀਅਨਸ ਦੇ ਵਿੱਚ ਚਿੰਤਾ ਅਤੇ ਤਣਾਅ ਵਧਿਆ। ਟਰੰਪ ਦਾ ਸੰਕੇਤ ਕਿ ਉਹਨਾਂ ਸਬੂਤ ਦੇਖਿਆ ਕਿ COVID-19 ਨੂੰ ਵੂਹਾਨ ਲੈਬ ਵਿੱਚ ਸੀ ਬਣਾਇਆ। UK ਕੋਰੋਨਾ ਵਾਇਰਸ ਟੈਸਟ ਦੀ ਗਿਣਤੀ ਪਹੁੰਚੀ 1 ਲੱਖ ਪਾਰ। ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ। ਕੈਨੇਡਾ ਵਿੱਚ ਇੱਕ ਪਾਸੇ ਜਿੱਥੇ ਕੋਰੋਨਾ ਵਾਇਰਸ ਨੇ ਕਹਿਰ ਮਚਾਇਆ ਹੋਇਆ, ਉੱਥੇ ਹੀ ਪਿਛਲੇ ਮਹੀਨੇ ਨੋਵਾ ਸਕੋਸ਼ੀਆ ਸੂਬੇ ਵਿੱਚ ਹੋਈ ਗੋਲੀਬਾਰੀ ਨੇ ਸਾਰਿਆਂ ਨੂੰ ਡਰਾ ਕੇ ਰੱਖ ਦਿੱਤਾ ਤੇ ਹੈਰਾਨ ਵੀ ਕਰ ਦਿੱਤਾ। ਹਮਲਾਵਰ ਨੇ ਗੋਲੀਬਾਰੀ ਵਿੱਚ ਅਸੌਲਟ ਅਤੇ ਹੋਰ ਆਟੋਮੈਟਿਕ ਬੰਦੂਕਾਂ ਦਾ ਇਸਤੇਮਾਲ ਕੀਤਾ ਸੀ, ਜਿਸ ਤੋਂ ਬਾਅਦ ਸ਼ੁੱਕਰਵਾਰ ਨੂੰ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਤਰ੍ਹਾਂ ਦੇ ਹਥਿਆਰਾਂ ਤੇ ਪਾਬੰਦੀ ਲਗਾ ਦਿੱਤੀ ਹੈ। ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਧਾਨ ਮੰਤਰੀ ਟਰੂਡੋ ਨੇ ਆਖਿਆ ਕਿ ਤੁਹਾਨੂੰ ਇੱਕ ਹਿਰਨ ਨੂੰ ਮਾਰਨ ਲਈ AR-15 ਬੰਦੂਕ ਦੀ ਲੋੜ ਨਹੀਂ ਹੈ। ਉਹਨਾਂ ਨਾਲ ਹੀ ਆਖਿਆ ਕਿ ਅਸੌਲਟ ਬੰਦੂਕਾਂ, ਮਿਲਟਰੀ ਗ੍ਰੇਡ ਅਤੇ ਇਸੇ ਕਿਸਮ ਦੇ ਹੋਰ ਹਥਿਆਰਾਂ ਦੀ ਸਾਡੇ ਦੇਸ਼ ਵਿੱਚ ਕੋਈ ਜ਼ਰੂਰਤ ਨਹੀਂ। ਇਸੇ ਕਰਕੇ ਅੱਜ ਮੈਂ ਇਹਨਾਂ ਹਥਿਆਰਾਂ ਨੂੰ ਵੇਚਣ, ਖਰੀਦਣ, ਨਿਰਯਾਤ ਕਰਨ ਤੇ ਪਾਬੰਦੀ ਲਗਾਉਂਦਾ ਹਾਂ। ਕੈਨੇਡਾ ਵਿੱਚ ਅਜਿਹੇ ਹਥਿਆਰਾਂ ਦਾ ਕੋਈ ਇਸਤੇਮਾਲ ਨਹੀਂ ਹੈ ਅਤੇ ਨਾ ਹੀ ਕੋਈ ਥਾਂ। ਕੈਨੇਡਾ ਸਰਕਾਰ ਨੇ ਮੁਲਕ ਵਿੱਚ 1500 ਦੇ ਕਰੀਬ ਅਸੌਲਟ ਹਥਿਆਰਾਂ ਤੇ ਪਾਬੰਦੀ ਲਗਾਈ ਹੈ, ਜਿਹੜੇ ਕਿ ਅਕਸਰ ਫੌਜੀ ਕਾਰਵਾਈਆਂ ਲਈ ਵਰਤੇ ਜਾਂਦੇ ਨੇ। ਅਜਿਹਾ ਬੀਤੇ ਵਿੱਚ ਸਮੂਹਿਕ ਕਤਲੇਆਮਾਂ ਨੂੰ ਮੁੱਖ ਰੱਖਦਿਆਂ ਕੀਤਾ ਗਿਆ। M16, M4, M14, AR-10, AR-15 ਸਮੇਤ ਹੋਰ ਸੈਂਕੜੇ ਅਸੌਲਟ ਰਾਈਫਲਸ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਅਜਿਹੇ ਹਥਿਆਰਾਂ ਦੇ ਮਾਲਕਾਂ ਨੂੰ 2 ਸਾਲ ਤੱਕ ਦਾ ਸਮਾਂ ਦਿੱਤਾ ਗਿਆ, ਜਿਸ ਦੌਰਾਨ ਉਹਨਾਂ ਦੇ ਹਥਿਆਰ ਲੈ ਲਏ ਜਾਣਗੇ, ਪਰ ਇਹਨਾਂ ਦੀ ਖਰੀਦੋ ਫਰੋਖਤ ਤੇ ਹੁਣ ਤੋਂ ਹੀ ਪਾਬੰਦੀ ਲੱਗ ਗਈ ਹੈ। ਸਰਕਾਰ ਦਾ ਕਹਿਣਾ ਹੈ ਕਿ ਜਿਨ੍ਹਾਂ ਕੋਲ ਇਹ ਹਥਿਆਰ ਹਨ ਉਹ ਅਜੇ ਉਡੀਕ ਕਰਨ। ਸਰਕਾਰ ਇਹ ਹਥਿਆਰ ਉਹਨਾਂ ਤੋਂ ਖਰੀਦ ਲਵੇਗੀ। ਇੱਕ ਅੰਦਾਜ਼ੇ ਮੁਤਾਬਕ ਕੈਨੇਡਾ ਵਿੱਚ ਅਜਿਹੇ ਹਥਿਆਰਾਂ ਦੀ ਗਿਣਤੀ 1 ਲੱਖ ਦੇ ਕਰੀਬ ਹੈ। In Canada, we are banning 1,500 models and variants of these firearms by way of regulations. These weapons were designed for one purpose and one purpose only: to kill the largest number of people in the shortest amount of time. There is no use and no place for such weapons in Canada. For many families, including many Indigenous people, firearms are part of traditions passed down through generations, and the vast majority of gun owners use them safely, responsibly, and in accordance with the law, whether it be for work, sport shooting, for collecting, or for hunting. But you don't need an AR-15 to bring down a deer. So, effective immediately, it is no longer permitted to buy, sell, transport, import, or use military-grade assault weapons in this country. To protect law-abiding gun owners from criminal liability until they can take steps to comply with this new law, there will be a 2-year amnesty period, and we will legislate fair compensation. ਬ੍ਰਿਟਿਸ਼ ਕੋਲੰਬੀਆ ਦੇ ਵਾਸੀ ਜਿਨ੍ਹਾਂ ਦੀ ਕੰਮ ਦੀ ਯੋਗਤਾ COVID-19 ਮਹਾਮਾਰੀ ਕਾਰਨ ਪ੍ਰਭਾਵਿਤ ਹੋਈ ਹੈ ਅਤੇ ਜੋ ਕੈਨੇਡਾ ਐਮਰਜੈਂਸੀ ਰਿਸਪੌਂਸ ਬੈਨੀਫਿਟ ਪ੍ਰਾਪਤ ਕਰ ਰਹੇ ਹਨ, ਉਹ ਹੁਣ ਆਨਲਾਈਨ BC ਐਮਰਜੈਂਸੀ ਬੈਨੀਫਿਟ ਫਾਰ ਵਰਕਰਸ ਲਈ ਅਪਲਾਈ ਕਰ ਸਕਦੇ ਹਨ। 1 ਮਈ ਨੂੰ ਬ੍ਰਿਟਿਸ਼ ਕੋਲੰਬੀਅਨ ਕਾਮਿਆਂ ਲਈ $1000 ਦੇ BC ਐਮਰਜੈਂਸੀ ਬੈਨੀਫਿਟ ਵਾਸਤੇ ਆਨਲਾਈਨ ਅਰਜ਼ੀਆਂ ਖੁੱਲ੍ਹ ਗਈਆਂ ਹਨ। ਪਹਿਲੇ 45 ਮਿੰਟਾਂ ਵਿੱਚ 16399 ਲੋਕ ਅਪਲਾਈ ਵੀ ਕਰ ਚੁੱਕੇ ਹਨ। ਯੋਗ ਬ੍ਰਿਟਿਸ਼ ਕੋਲੰਬੀਆ ਵਾਸੀਆਂ ਲਈ $1000 ਦੀ ਇੱਕੋ ਸਮੇਂ ਦੀ ਟੈਕਸ ਮੁਕਤ ਅਦਾਇਗੀ ਹੋਵੇਗੀ। ਯੋਗ ਹੋਣ ਲਈ ਲੋਕਾਂ ਲਈ ਲਾਜ਼ਮੀ ਹੈ ਕਿ 15 ਮਾਰਚ 2020 ਤੋਂ ਬ੍ਰਿਟਿਸ਼ ਕੋਲੰਬੀਆ ਦੇ ਵਸਨੀਕ ਰਹੇ ਹਨ, CERB ਲਈ ਯੋਗਤਾ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਹਨ, CERB ਲਈ ਪ੍ਰਵਾਨਗੀ ਮਿਲ ਗਈ ਹੈ, ਭਾਵੇਂ ਫੈਡਰਲ ਬੈਨੀਫਿਟ ਅਦਾਇਗੀ ਅਜੇ ਤੱਕ ਪ੍ਰਾਪਤ ਨਹੀਂ ਹੋਈ। ਅਰਜ਼ੀ ਦੇਣ ਦੀ ਮਿਤੀ ਤੱਕ ਘੱਟੋ ਘੱਟ ਉਮਰ 15 ਸਾਲ ਦੀ ਹੋਵੇ। 2019
2019 BC ਇਨਕਮ ਟੈਕਸ ਰਿਟਰਨ ਫਾਈਲ ਕੀਤੀ ਹੈ ਜਾਂ ਫਾਈਲ ਕਰਨ ਲਈ ਸਹਿਮਤ ਹੋ ਅਤੇ ਸੂਬਾਈ ਆਮਦਨੀ ਸਹਾਇਤਾ ਜਾਂ ਡਿਸੇਬਿਲਟੀ ਸਹਾਇਤਾ ਪ੍ਰਾਪਤ ਨਹੀਂ ਕਰ ਰਹੇ। ਆਨਲਾਈਨ ਅਪਲਾਈ ਕਰਨਾ ਬੈਨੀਫਿਟ ਪ੍ਰਾਪਤ ਕਰਨ ਦਾ ਸਭ ਤੋਂ ਤੇਜ਼ ਅਤੇ ਸੌਖਾ ਤਰੀਕਾ ਹੈ। ਅਰਜ਼ੀ ਦੇਣ ਲਈ ਬ੍ਰਿਟਿਸ਼ ਕੋਲੰਬੀਆ ਦੇ ਵਾਸੀ ਆਪਣੇ ਸੋਸ਼ਲ ਇੰਸ਼ੋਰੈਂਸ ਨੰਬਰ ਅਤੇ ਡਾਇਰੈਕਟ ਡਿਪੋਜ਼ਿਟ ਦੀ ਜਾਣਕਾਰੀ ਦੇ ਨਾਲ www.gov.bc.ca/worker-benefit ਤੇ ਆਨਲਾਈਨ ਜਾ ਸਕਦੇ ਹਨ। ਬ੍ਰਿਟਿਸ਼ ਕੋਲੰਬੀਆ ਦੇ ਵਾਸੀਆਂ ਜਿਨ੍ਹਾਂ ਨੂੰ ਅਪਲਾਈ ਕਰਨ ਦੀ ਮਦਦ ਚਾਹੀਦੀ ਹੈ ਜਾਂ ਜਿਨ੍ਹਾਂ ਕੋਲ ਇੰਟਰਨੈਟ ਦੀ ਸੁਵਿਧਾ ਨਹੀਂ ਹੈ, ਅਰਜ਼ੀਆਂ ਵਿੱਚ ਉਹਨਾਂ ਦੀ ਮਦਦ ਲਈ 4 ਮਈ 2020 ਤੋਂ ਏਜੰਟ ਫੋਨ ਰਾਹੀਂ ਸਹਾਇਤਾ ਦੇਣ ਲਈ ਤਿਆਰ ਹਨ। ਸੋਮਵਾਰ ਤੋਂ ਸ਼ੁੱਕਰਵਾਰ ਸਵੇਰ 8:30 ਤੋਂ ਸ਼ਾਮ 4:30 ਤੱਕ ਆਮ ਸਹਾਇਤਾ 778-309-4630 ਤੇ ਜਾਂ BC ਦੇ ਅੰਦਰ ਟੋਲ ਫ੍ਰੀ 1-855-955-3545 ਤੇ ਉਪਲਬਧ ਹੈ। We all know that many British Columbians have lost their jobs or have had their ability to be able to work severely affected by COVID-19. It's made it harder and harder for people to be able to make ends meet, to be able to pay their bills. Businesses large and small are also struggling to stay afloat, wondering what the future is going to bring for their business or their industry. That's why our government introduced the BC COVID-19 Action Plan with a range of measures to provide support to individuals, workers, businesses, and critical services across our province. And today, one of those measures kicks off. For people who've been let go of their jobs or who are trying to get by working on reduced hours, we know the pandemic is weighing heavily on you and your family. Starting today, people can go online to apply for the BC Emergency Benefit for Workers. This is a one-time tax-free $1,000 payment that will provide significant help to people whose jobs and incomes have been impacted by COVID-19. To qualify for the benefit, you must be approved to receive the Canada Emergency Response Benefit. If you've applied for EI, employment insurance, because of COVID-19 after March 15th, the federal government is going to automatically assess your application through the Canada Emergency Response Benefit, or CERB as you've heard it called. For the emergency benefit, the BC Emergency Benefit, you can apply right now. The process is simple and very straightforward, and people can apply online at www.gov.bc.ca/worker-benefit. For anyone who doesn't have internet access or who needs help with their application, they can start calling on Monday and we'll provide that support to them. Just so you know the interest in this benefit, as of 9 o'clock this morning, we had approximately 16,389 applications already received in the first 45 minutes. Now, this is just one measure available to British Columbians. Other supports we're providing include the rent subsidy through BC Housing for up to $500 a month for renters, and that's paid directly to landlords. There's an automatic boost of $300 a month for the next 3 months for people on income assistance or disabilities who are ineligible for the CERB. And in July, about 86% of British Columbians are going to see an increase to their climate action tax credit of up to $174 for each adult and $51 for each child. We've also taken steps to support BC businesses in this difficult time. Tax payments for everything from the employer's health tax, provincial sales tax, tobacco tax, hotel tax, motor fuel tax, and carbon tax have been deferred until the end of September. Enhanced relief for commercial property owners will see the average commercial property tax bill lowered significantly. And thousands of small businesses will see their monthly rent reduced by at least 75% through the new federal provincial Canada Emergency Commercial Rent Assistance Program. Now, the next phase is about to begin for BC's economic recovery, but we need to make sure that this return is done carefully to protect ourselves, our most vulnerable, and people working hard on our behalf on the front line. As you know, we've been working hard across sectors to help get people back to work safely. We're as eager to rebuild as you are. And Premier John Horgan, Minister Dix, and Dr. Bonnie Henry will be providing more details on this in the next week. In conclusion,
I want to express my huge gratitude for the people of our province who've been listening to Dr. Henry's advice and staying inside to stay healthy. We know it's not easy, but we also know we all need to do this together. And we are seeing light at the end of the tunnel because of our commitment to protecting you. ਤੇ ਕਰੋਨਾ ਦੀ ਭਿਆਨਕ ਮਹਾਮਾਰੀ ਨੇ ਪੂਰੀ ਦੁਨੀਆ ਵਿੱਚ ਜਨ ਜੀਵਨ ਅਸਤ-ਵਿਅਸਤ ਕਰ ਦਿੱਤਾ ਹੈ। ਬਹੁਤ ਸਾਰੇ ਦੇਸ਼ਾਂ ਵਿੱਚ ਭੁੱਖਮਰੀ ਜਿਹੀਆਂ ਆਫਤਾਂ ਦੇ ਨਾਲ ਲੋਕਾਂ ਵਿੱਚ ਹਾਹਾਕਾਰ ਮੱਚੀ ਹੋਈ ਹੈ। ਕੈਨੇਡਾ ਵਿੱਚ ਭਾਵੇਂ ਹਾਲਾਤ ਇੰਨੇ ਬਦਤਰ ਨਹੀਂ, ਪਰ ਫਿਰ ਵੀ ਬਹੁਤੇ ਲੋਕ ਘਰੇਲੂ ਜ਼ਰੂਰੀ ਵਸਤਾਂ, ਖਾਸ ਕਰਕੇ ਖਾਣ ਪੀਣ ਦੀਆਂ ਵਸਤਾਂ ਦੀ ਘਾਟ ਕਾਰਨ ਪਰੇਸ਼ਾਨ ਜ਼ਰੂਰ ਹਨ। ਇਕੱਲੇ ਹੀ ਰਹਿ ਰਹੇ ਬਜ਼ੁਰਗਾਂ, ਬੱਚਿਆਂ ਦੇ ਲਈ ਇਹ ਸਮਾਂ ਬਹੁਤ ਹੀ ਨਾਜ਼ੁਕ ਹੈ। ਅਜਿਹੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਗਿਆਨੀ ਨਰਿੰਦਰ ਸਿੰਘ ਜੀ ਗੁਰਦੁਆਰਾ ਸਾਹਿਬ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਘਰਾਂ ਵਿੱਚ ਜ਼ਰੂਰਤ ਦੀਆਂ ਵਸਤੂਆਂ ਪਹੁੰਚਾ ਰਹੇ ਹਨ। ਸਰਵ ਦ ਕਮਿਊਨਿਟੀ ਸਟੇ ਹੋਮ ਐਂਡ ਸੇਵ ਲਾਈਫ ਦੇ ਸਿਰਲੇਖ ਹੇਠ ਸਰੀ ਜਾਮਿਆ ਮਸਜਿਦ ਵਿੱਚ ਜ਼ਰੂਰਤਮੰਦ ਲੋਕਾਂ ਲਈ ਗਰੋਸਰੀ 1 ਮਈ ਨੂੰ MP ਸੁਖ ਧਾਲੀਵਾਲ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗਿਆਨੀ ਨਰਿੰਦਰ ਸਿੰਘ ਜੀ, ਮਿਲ ਸਟ੍ਰੀਮ ਹੀਰੋ ਆਟਾ, FYI ਮੀਡੀਆ ਅਤੇ ਸਾਂਝਾ TV ਦੇ ਯਤਨਾਂ ਨਾਲ ਪਹੁੰਚਾਈ ਗਈ, ਜੋ ਕਿ ਪੂਰੇ ਫਿਜ਼ੀਕਲ ਡਿਸਟੈਂਸਿੰਗ ਦੀਆਂ ਗਾਈਡਲਾਈਨਸ ਫੋਲੋ ਕਰਦੇ ਹੋਏ ਪੂਰੀ ਸਾਵਧਾਨੀ ਦੇ ਨਾਲ ਜ਼ਰੂਰਤਮੰਦ ਤੱਕ ਪਹੁੰਚਾਈ ਗਈ। ਦੇਖੋ ਇਹ ਰਿਪੋर्ट। रमज़ान का महीना पहले तो रमज़ान मुबारक। सारे जिन्ने भी मुसलमान भरा हैगे ने उन्हां सारिਆਂ ਨੂੰ रमज़ान का जिहड़ा महीना चल रहा है मुबारक होवे। और साडी ते इन्नी सांझ पिछों देश तो लैके ਚੱਲੀ ਆਉਂਦੀ ਆ। ਅਸੀਂ ਇੱਕ ਦੇਸ਼ ਦੇ ਵਾਸੀ, ਇੱਕ ਥਾਂ ਤੇ ਰਹਿਣ ਵਾਲੇ ਲੋਕ। ਵੈਸੇ ਵੀ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਹੀ ਸਾਡੇ ਲਈ ਇਹ ਆ, ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨਬੋ। और अव्वल अल्लाह नूर पाया कुदरत के सब बंदे, एक नूर ते सब जा कुपजिया, कौन भले को मंदे, रब तो इक्को ही आ। ਉਹਨੂੰ ਚਾਹੇ ਕੋਈ ਅੱਲਾ ਕਹਿ ਲੈ, ਚਾਹੇ ਵਾਹਿਗੁਰੂ ਕਹਿ ਲੈ, ਚਾਹੇ ਕੋਈ ਰਾਮ ਕਹਿ ਲੈ, ਰੱਬ ਕਦੇ ਦੋ ਨਹੀਂ ਹੁੰਦੇ, ਰੱਬ ਇੱਕ ਵਾ। ਸੋ ਜਦੋਂ ਵੀ ਕੋਈ ਇਹੋ ਜਿਹਾ ਸਮਾਗਮ ਆਉਂਦੇ ਆ ਉਹਨਾਂ ਦੇ ਵਿੱਚ ਤੇ ਅਸੀਂ ਇੱਕ ਦੂਸਰੇ ਦੇ ਨਾਲ ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇਣ ਵਾਸਤੇ ਆਉਂਦੇ ਹੀ ਆ। ਪਰ ਇਸ ਟਾਈਮ ਕਿਉਂਕਿ COVID-19 ਚੱਲ ਰਿਹਾ ਵਾ, ਜਿਵੇਂ ਸਿੱਖਾਂ ਨੇ ਵੀ ਆਪਾਂ ਸਾਰੇ ਸੰਸਾਰ ਦੇ ਵਿੱਚ ਵਿਸਾਖੀ ਮਨਾਉਣੇ, ਵਿਸਾਖੀ ਨਹੀਂ ਮਨਾ ਸਕੇ। ਇਸੇ ਤਰ੍ਹਾਂ ਜਿਹੜੇ ਮੁਸਲਮਾਨ ਭਰਾ ਵਾ ਉਹ ਵੀ ਰਮਜ਼ਾਨ ਜਿਹੜੀ ਇਹਨਾਂ ਦੀ ਚੱਲ ਰਹੀ ਆ ਉਹਨੂੰ ਉਸ ਤਰੀਕੇ ਨਾਲ ਨਹੀਂ ਮਨਾ ਸਕਦੇ, ਉਸ ਤਰੀਕੇ ਨਾਲ ਨਮਾਜ਼ ਨਹੀਂ ਅਦਾ ਕਰ ਸਕਦੇ ਇਕੱਠੇ ਹੋ ਕੇ। ਸੋ COVID-19 ਦੇ ਚੱਲਦਿਆਂ ਸਾਡਾ ਸਾਰਿਆਂ ਦਾ ਫਰਜ਼ ਆ ਆਪਾਂ ਐਜ ਏ ਕਮਿਊਨਿਟੀ ਇੱਕ ਦੂਸਰੇ ਦੀ ਮਦਦ ਕਰੀਏ। ਸੋ ਇਹਨਾਂ ਨੇ ਵੀ ਬੜਾ ਵਧੀਆ ਉਪਰਾਲਾ ਕੀਤਾ ਵੇ। ਹਰ ਸ਼ੁੱਕਰਵਾਰ ਨੂੰ ਰਮਦਾਨ ਦਾ ਮਹੀਨਾ ਚੱਲਦਾ ਤੇ ਇੱਥੇ ਇਹ ਗਰੋਸਰੀ ਜਿਹੜੀ ਆ ਲੋੜਵੰਦ ਜਿੰਨੇ ਵੀ ਆ ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹ ਆਣ ਕੇ ਇੱਥੋਂ ਗਰੋਸਰੀ ਲੈ ਲੈਂਦੇ ਆ ਤਾਂ ਕਿ ਆਪਾਂ ਸਾਰਿਆਂ ਦਾ ਜਿਹੜਾ ਉਹ ਗੁਜ਼ਾਰਾ ਚੱਲਦਾ ਰਹੇ। ਸੋ ਉਹਦੇ ਵਿੱਚ ਹੀ ਸਾਨੂੰ ਵੀ ਅੱਜ ਇਹ ਮੌਕਾ ਮਿਲਿਆ ਕਿ ਅਸੀਂ ਆਪਣੇ ਤੌਰ ਤੇ ਜਿੰਨੀ ਅਸੀਂ ਸੇਵਾ ਕਰ ਸਕਦੇ ਸੀ, ਤਕਰੀਬਨ 150 ਬੈਗ ਗਰੋਸਰੀ ਦਾ ਤੇ ਆਟੇ ਦਾ ਅਸੀਂ ਅੱਜ ਇੱਥੇ ਲੈ ਕੇ ਪਹੁੰਚੇ ਹਾਂ। ਸੋ ਇਹ ਇੱਕ ਐਪਰੀਸ਼ੀਏਸ਼ਨ ਹੀ ਆ ਸਾਰਿਆਂ ਦੀ, ਇੱਕ ਦੂਸਰੇ ਦੀ ਹੈਲਪ ਹੀ ਆ, ਕਮਿਊਨਿਟੀ ਦੀ ਹੈਲਪ ਆ। ਤੇ ਅਸੀਂ ਵੈਸੇ ਗੁਰਦੁਆਰਾ ਸਾਹਿਬ ਤੋਂ ਵੀ ਤੁਹਾਨੂੰ ਪਤਾ ਕਿ ਰੈਗੂਲਰ ਸਾਡੇ ਜਿਹੜੀਆਂ ਡਿਲੀਵਰੀਆਂ ਰੋਜ਼ ਦੀ ਰੋਜ਼ ਚੱਲਦੀਆਂ ਵਾ, ਜਿਹੜੇ ਕੋਈ ਸਾਨੂੰ ਫੋਨ ਕਰਕੇ ਦੱਸ ਸਕਦੇ ਆ ਜਿਨ੍ਹਾਂ ਕੋਲ ਕੋਈ ਆਪਣੇ ਟਰਾਂਸਪੋਰਟੇਸ਼ਨ ਨਹੀਂ ਹੈਗੀ ਜਾਂ ਕੋਈ ਆਈਸੋਲੇਟ ਹੋਏ ਆ, ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਪ੍ਰੋਬਲਮ, ਡਿਸੇਬਲ ਹੋਣ, ਉਹਨਾਂ ਨੂੰ ਅਸੀਂ ਘਰੇ ਵੀ ਗਰੋਸਰੀ ਦੀ ਡਿਲੀਵਰੀ ਕਰਦੇ ਆ। ਸਾਡੇ ਕੋਲ ਕਾਫੀ ਵਲੰਟੀਅਰ ਜਿਹੜੇ ਉਹਨਾਂ ਦਾ ਧੰਨਵਾਦ ਜਿਹੜੀ ਸੇਵਾ ਨਿਭਾਉਂਦੇ ਆ। ਸੋ ਇਸ ਕਰਕੇ ਅੱਜ ਅਸੀਂ ਇੱਥੇ ਜਾਮਾ ਮਸਜਿਦ ਇਹਨਾਂ ਦੀ ਜਿਹੜੀ 124 ਤੇ 72 ਤੇ ਹੈਗੀ ਆ ਉੱਥੇ ਪਹੁੰਚੇ ਆ। ਇਹਦੇ ਨਾਲ ਇਹਨਾਂ ਖੁਸ਼ੀਆਂ ਦੀ ਵੀ ਸਾਂਝ ਪਾਉਣ ਲਈ, ਮੁਬਾਰਕਬਾਦ ਦੇਣ ਲਈ ਤੇ ਨਾਲ ਇਸ ਪੈਂਡੈਮਿਕ ਦੇ ਵਿੱਚ ਇੱਕ ਦੂਸਰੇ ਦੀ ਮਦਦ ਨੂੰ ਮੁੱਖ ਰੱਖਦੇ ਆ ਅਸੀਂ ਗਰੋਸਰੀ ਲੈ ਕੇ ਪਹੁੰਚੇ ਹਾਂ ਤਾਂ ਕਿ ਆਪਾਂ ਇੱਕ ਦੂਸਰੇ ਦੀ ਮਦਦ ਕਰ ਸਕੀਏ। ਸਾਡੇ ਨਾਲ ਵਲੰਟੀਅਰ ਵੀ ਕਰ ਸਕਦੇ ਆ ਕਿਉਂਕਿ ਅਸੀਂ ਰੋਜ਼ਾਨਾ ਫੂਡ ਸਪਲਾਈ ਕਰਦੇ ਹਾਂ ਘਰਾਂ ਦੇ ਵਿੱਚ, ਰੋਜ਼ਾਨਾ ਗਰੋਸਰੀ ਸਪਲਾਈ ਕਰਦੇ ਹਾਂ ਤੇ ਉਹ ਆਪਣੀ ਡੋਨੇਸ਼ਨ ਵੀ ਦੇ ਕੇ ਇਹਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਦੇ ਆ ਕਿਉਂਕਿ ਇਹ ਸਾਰਾ ਕੁਝ ਜਿਹੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ ਔਰ ਜੋ ਸੰਗਤਾਂ ਦੇ ਰਹੀਆਂ ਉਹੀ ਗਾਂਹ ਵਰਤਾਇਆ ਜਾਂਦਾ ਵਾ। ਔਰ ਅੱਜ ਤੱਕ ਤੇ ਸਾਨੂੰ ਕਮੀ ਆਈ ਨਹੀਂ। ਕੱਲ੍ਹ ਹੀ ਅਜੇ ਸਾਡੇ ਕੋਲ ਇੱਕ ਆਫਰ ਆਈ ਆ ਕਿਸੇ ਡੋਨਰ ਦੀ, ਉਹਨਾਂ ਨੇ ਸਾਨੂੰ ਖੁੱਲ੍ਹੇ ਤੌਰ ਤੇ 1000 ਬੋਰਾ ਆਟੇ ਦਾ, 1000 ਬੋਰਾ ਸ਼ੂਗਰ ਦਾ, 1000 ਬੋਰਾ ਰਾਈਸ ਦਾ, 1000 ਬੋਰਾ ਦਾਲ ਦਾ ਉਹਨਾਂ ਨੇ ਸਾਨੂੰ ਆਫਰ ਕੀਤੀ ਆ ਵੀ ਤੁਸੀਂ ਭਾਵੇਂ ਇੱਕ ਵਾਰੀ ਚੱਕ ਲਓ, ਭਾਵੇਂ 10 ਵਾਰੀ ਚੱਕ ਲਓ। ਇੰਨੀ ਡੋਨੇਸ਼ਨ ਉਹਨਾਂ ਨੇ ਇਕੱਲਿਆਂ ਨੇ ਦੇਣੀ ਆ, ਕੰਪਨੀ ਆ ਇੱਕ। ਸੋ ਸੰਗਤਾਂ ਸੇਵਾ ਕਰ ਰਹੀਆਂ ਪਰ ਇਹ ਗੁਰੂ ਨਾਨਕ ਦਾ ਜਿਹੜਾ ਲੰਗਰ ਆ ਇਹ ਇੱਕ ਬੰਦੇ ਦੇ ਸਿਰ ਤੇ ਨਹੀਂ ਚੱਲਦਾ, ਇਹਦੇ ਵਿੱਚ ਤਿਲ ਫੁੱਲ ਹਰ ਇੱਕ ਦਾ ਪੈਣਾ ਚਾਹੀਦਾ। ਇਹ ਇੱਕ ਸੇਵਾ ਦਾ ਸਮਾਂ ਆਇਆ ਵਾ। ਮੈਨੂੰ ਲੱਗਦਾ ਵੀ ਜਿੰਨਾ ਕੁ ਸਿੱਖ ਕੌਮ ਇਹ ਸਮੇਂ ਦੇ ਵਿੱਚ ਨਿੱਤਰ ਕੇ ਸਾਹਮਣੇ ਆਈ ਆ ਤੇ ਉਗੜੀ ਆ, ਇੰਨਾ ਸ਼ਾਇਦ ਹੋਰ ਕਿਸੇ ਸਮੇਂ ਦੇ ਵਿੱਚ ਨਾ ਉਗੜੀ ਹੋਵੇ। ਇਹ ਇੱਕ ਸਾਨੂੰ ਕਹਿ ਲਓ ਪ੍ਰਮਾਤਮਾ ਨੇ ਸਮਾਂ ਹੀ ਦਿੱਤਾ ਵਾ।
ਬਈ ਆ ਜੇ ਔਖਾ ਸਮਾਂ ਆਇਆ ਤੇ ਆਪਾਂ ਕਿਵੇਂ ਕਿਸੇ ਦੀ ਬਾਹ ਫੜਨੀ ਆ, ਕਿਵੇਂ ਕਿਸੇ ਦੀ ਮਦਦ ਕਰਨੀ ਆ। ਸੋ ਇਹ ਸਾਰਿਆਂ ਨੂੰ ਚਾਹੀਦਾ ਅਸੀਂ ਇੱਕ ਦੂਸਰੇ ਦੀ ਮਦਦ ਕਰੀਏ ਬਿਨਾਂ ਕਿਸੇ ਜਾਤ ਤੋਂ, ਬਿਨਾਂ ਪਾਤ ਤੋਂ, ਧਰਮ ਤੋਂ, ਦੇਸ਼ ਤੋਂ ਉੱਚੇ ਉੱਠ ਕੇ। ਜਿਹਨੂੰ ਵੀ ਈਵਨ ਹੁਣ ਸਾਨੂੰ ਜਿਹੜੀਆਂ ਗਰੋਸਰੀ ਦੀ ਕਾਲਸ ਆਉਂਦੀਆਂ ਵਾ ਤਕਰੀਬਨ 20% ਕਾਲਸ ਜਿਹੜੀਆਂ ਗੋਰਿਆਂ ਦੀਆਂ, ਨੌਨ ਸਿੱਖ ਜਿਹੜੇ ਆ ਉਹਨਾਂ ਦੀਆਂ ਆ ਰਹੀਆਂ ਤੇ ਅਸੀਂ ਉਹਨਾਂ ਦੇ ਘਰ ਡਿਲੀਵਰ ਕਰਕੇ ਆਉਂਦੇ ਆ। ਰੋਜ਼ਾਨਾ ਅਸੀਂ ਫੂਡ ਜਿਹੜਾ ਟਰੱਕਾਂ ਵਾਲਿਆਂ ਨੂੰ ਡਿਲੀਵਰ ਕਰਦੇ ਆ, ਉੱਥੇ ਤਕਰੀਬਨ 50% ਜਿਹੜੇ ਨੌਨ ਸਿੱਖ ਹੁੰਦੇ ਆ ਟਰੱਕ ਵਾਲੇ ਤੇ ਉਹਨਾਂ ਦੇ ਉੱਥੇ ਜਾ ਕੇ ਅਸੀਂ ਡਿਲੀਵਰ ਕਰਦੇ ਆ। ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਵੀ ਅਸੀਂ ਇਸ ਜਾਤ ਪਾਤ ਤੋਂ, ਧਰਮ ਤੋਂ ਉੱਚੇ ਉੱਠ ਕੇ ਆਪਾਂ ਇਹ ਜਿਹੜੀ ਸੇਵਾ ਨਿਭਾਈਏ। ਦੇਖੋ ਜੀ, ਪ੍ਰੀਕਾਸ਼ਨ ਪੂਰਾ ਰੱਖੋ, ਆਪਣੀ ਦੂਰੀ ਬਣਾ ਕੇ ਰੱਖੋ। ਘਰਾਂ ਦੇ ਵਿੱਚ ਜੇ ਨਹੀਂ ਬਾਹਰ ਜਾਏ ਬਿਨਾਂ ਸਰਦਾ ਵਾ ਤੇ ਘਰਾਂ 'ਚ ਰਹੋ। ਜੇ ਜਾਣਾ ਵੀ ਆ ਹੁਣ ਕਿਉਂਕਿ ਲੰਬਾ ਟਾਈਮ ਹੋਈ ਜਾਂਦਾ, ਕੰਮ ਵੀ ਕਰਨੇ ਆ ਤੇ ਆਪਣੇ ਆਪ ਨੂੰ ਪ੍ਰੀਕਾਸ਼ਨ ਜ਼ਰੂਰ ਰੱਖੋ, ਆਪਣੇ ਆਪ ਦਾ ਬਚਾਅ ਜ਼ਰੂਰ ਰੱਖੋ ਤਾਂ ਕਿ ਜੇ ਆਪਾਂ ਬਚੇ ਹੋਏ ਆ ਤੇ ਆਪਾਂ ਕਿਸੇ ਨੂੰ ਵੀ ਬਚਾ ਸਕਦੇ ਆ। ਤੇ ਨਾਲ ਇਹਦੇ ਵਿੱਚ ਇੱਕ ਦੂਸਰੇ ਦੀ ਬਾਂਹ ਜ਼ਰੂਰ ਫੜੋ, ਕਿਸੇ ਨੂੰ ਧੱਕੋ ਨਾ। ਜੇ ਕੋਈ ਵੀ ਕਹਿ ਲਓ ਪੋਜ਼ਿਟਿਵ ਵੀ ਕਿਸੇ ਨੂੰ ਨਿਕਲ ਆਉਂਦਾ, ਇੱਦਾਂ ਨਾ ਕਰੀਏ ਉਹ ਤੋਂ ਵੀ ਅਸੀਂ ਇਹਨੂੰ ਹੁਣ ਜਿਵੇਂ ਗਾਰੇ 'ਚ ਸਿੱਟੀ ਦਾ ਵੀ ਇਹਦੇ ਨੇੜੇ ਨਹੀਂ ਲੱਗਣਾ। ਥੋੜ੍ਹਾ ਜਿਹਾ ਸਾਨੂੰ ਠਰਮੇ ਦੇ ਨਾਲ ਇੱਕ ਦੂਸਰੇ ਦੀ ਮਦਦ ਕਰਨੀ ਚਾਹੀਦੀ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ। ਸਭ ਤੋਂ ਪਹਿਲੇ ਤੇ ਮੈਂ ਤੁਹਾਡੇ ਸਭ ਲੋਕਾਂ ਦਾ ਡੈਫੀਨਿਟਲੀ ਬਹੁਤ ਸ਼ੁਕਰਗੁਜ਼ਾਰ ਹਾਂ, ਪੰਜਾਬੀ 'ਚ ਧੰਨਵਾਦ ਹਾਂ ਕਿ ਤੁਸੀਂ ਸਾਡੇ ਨਾਲ ਸਾਂਝ ਰਲਾਈ ਔਰ ਅੱਜ ਸਾਡੇ ਨਾਲ ਇੱਕ ਕਾਮਨ ਕਾਜ਼ ਇਸ COVID-19 ਨੇ ਪੂਰੀ ਗਲੋਬ ਨੂੰ ਇੱਕ ਖਾਸ ਜਗ੍ਹਾ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਜਿਵੇਂ ਅਸੀਂ ਇੱਕ ਛੋਟੇ ਜਿਹੇ ਪਿੰਡ 'ਚ ਰਹਿੰਦੇ ਹੋਈਏ ਤਾਂ ਸਾਡੀ ਖੁਸ਼ੀ ਵੀ ਇੱਕ ਹੋਵੇ ਔਰ ਸਾਡੀ ਦੁਸ਼ਮਣੀ ਵੀ ਇੱਕ ਹੋਵੇ। ਇਸ ਟਾਈਮ ਪੂਰੀ ਦੁਨੀਆ ਦੇ ਵਿੱਚ ਸਾਰਿਆਂ ਲੋਕਾਂ ਦਾ, ਸਾਰੇ ਧਰਮਾਂ ਦਾ, ਭਾਵੇਂ ਉਹ ਕੋਈ ਸਫੇਦ ਹੈ, ਭਾਵੇਂ ਉਹ ਕੋਈ ਕਾਲਾ ਹੈ, ਭਾਵੇਂ ਕੋਈ ਮੁਸਲਮਾਨ ਹੈ ਜਾਂ ਭਾਵੇਂ ਕਿਸੇ ਵੀ ਧਰਮ ਤੋਂ ਤਾਲੁਕ ਰੱਖਦਾ ਹੈ, ਸਭ ਨੂੰ ਚਿੰਤਾ ਔਰ ਦੁੱਖ ਹੈ ਹੀ, ਇਹ ਪਰੇਸ਼ਾਨੀ ਹੈ ਹੀ ਕਿ ਕਿਵੇਂ ਇਸ ਸਿਚੁਏਸ਼ਨ 'ਚੋਂ ਨਿਕਲਿਆ ਜਾਵੇ। ਔਰ ਇਹ ਮੁਮਕਿਨ ਉਸੇ ਤਰ੍ਹਾਂ ਹੀ ਹੋ ਸਕਦਾ ਸੀ ਜਿਹਦਾ ਅੱਜ ਅਸੀਂ ਮੁਜ਼ਾਹਰਾ ਕੀਤਾ। ਕਿਸੇ ਇੱਕ ਕਮਿਊਨਿਟੀ ਵਾਸਤੇ ਇਸ ਸਿਚੁਏਸ਼ਨ 'ਚੋਂ ਨਿਕਲਣਾ ਆਸਾਨ ਕੰਮ ਨਹੀਂ, ਇਹ ਰਲ ਕੇ ਹੱਥ ਜੋੜ ਕੇ ਹੀ ਨਿਕਲਿਆ ਜਾ ਸਕਦਾ ਸੀ। ਸਭ ਤੋਂ ਪਹਿਲੇ ਮੈਨੂੰ ਮਤਲਬ ਮੈਂ ਮਾਫੀ ਚਾਹਾਂਗਾ ਨਾਮ ਅਗਰ ਮੈਂ ਗਲਤ ਬੋਲਾਂ। ਮੈਂ ਗਿਆਨੀ ਨਿੰਦਰ ਸਿੰਘ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਉਹਦੇ ਇਲਾਵਾ ਮਿਲ ਸਟ੍ਰੀਮ ਆਟਾ ਵਾਲੇ ਨੇ, ਸਾਂਝਾ TV ਵਾਲੇ ਨੇ ਔਰ ਸਭ ਤੋਂ ਜ਼ਿਆਦਾ ਮੈਂ ਸ਼ੁਕਰੀਆ ਅਦਾ ਕਰਾਂਗਾ ਸੁਖ ਧਾਲੀਵਾਲ ਸਾਹਿਬ ਦਾ। ਹੀ ਇਜ਼ ਆਨਰੇਬਲ MP, ਹੀ ਇਜ਼ ਅ ਫਰੈਂਡ ਆਫ ਅਸ, he is always proud of us and he always stand a good cause with us. I talked to him, rather he said that I want to share something in this time of difficulty. ਉਹਨਾਂ ਨੇ ਇਸ ਮੁਸ਼ਕਲ ਦੇ ਵਿੱਚ ਸਾਡੇ ਨਾਲ ਸਾਥ ਦਿੱਤਾ ਔਰ ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲ ਖੜੇ ਕਰਨ ਵਾਸਤੇ ਉਹਨਾਂ ਦਾ ਮੇਜਰ ਕੰਟਰੀਬਿਊਸ਼ਨ ਹੈ। ਤੁਹਾਡੇ ਸਾਰਿਆਂ ਦਾ ਆਉਣ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੇਰਾ ਖਿਆਲ ਹੈ ਇਸ ਪੈਗਾਮ ਨੂੰ ਬੜਾ ਕਲੀਅਰਲੀ ਦੇਖਿਆ ਜਾਏਗਾ। ਇਹੋ ਜਿਹੀਆਂ ਚੀਜ਼ਾਂ ਕਮਿਊਨਿਟੀ ਦੇ ਵਿੱਚ ਬੜੀਆਂ ਲੌਂਗ ਟਰਮਸ ਇਫੈਕਟਸ ਰੱਖਦੀਆਂ ਨੇ ਔਰ ਇਹ ਡਿਸੀਜਨ ਬਣਾਉਣ ਵਾਸਤੇ ਵੀ ਬਹੁਤ ਸਾਰਾ ਇਫੈਕਟ ਲੈਂਦੀਆਂ ਨੇ। Once again, I really appreciate for all of you being here. Hello everyone, this is Jag Gillen. I'm the president of Millstream Flour Mills here at Wata. I'm here on this occasion here at the masjid here in Surrey. It's an opportunity for us to all come out and support this community, support our Muslim brothers in this time of need. And we are very happy that again we have risen to the occasion as we must for all of us. Thank you very much, and again it's Jag Gillen from Millstream here at Wata. देखो सानों पहला तो मैं सांझा TV ਦਾ ਔਰ FII ਮੀਡੀਆ ਦੁਖਨਵਾਨ ਸਾਹਿਬ ਗੁਰਦੁਆਰਾ ਮੇਨ ਸਟ੍ਰੀਮ ਆਟਾ ਜਿਹੜਾ ਹੀਰੋ ਆਟਾ ਕਹਿੰਦੇ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਹੈਗਾ ਜਿਨ੍ਹਾਂ ਨੇ ਜਿਹੜੀ ਮੇਰੀ ਉਹ ਰਿਕੁਐਸਟ ਜਿਹੜੀ ਸੀਗੀ ਉਹ ਮੰਨੀ ਔਰ ਨਾਲ ਹੀ ਜਿਹੜਾ ਵਾ ਉਹ ਧੰਨਵਾਦ ਹੈ ਮਿਸਟਰ ਗੋਂਦਲ ਜਿਹੜੇ ਚੇਅਰਮੈਨ ਨੇ ਇਸ ਮਸਜਿਦ ਦੇ ਜਾਮੀਆ ਮਸਜਿਦ ਦੇ ਕਿ ਇਹਦੇ ਨਾਲ ਕੀ ਹੈਗਾ ਇੱਕ ਤਾਂ ਜਿਹੜੀ ਕੋਵਿਡ ਸਿਚੁਏਸ਼ਨ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ ਉਹਨਾਂ ਦੀ ਇਹ ਮਦਦ ਜਿਹੜੀ ਆ ਆਰਗੇਨਾਈਜੇਸ਼ਨ ਨੇ ਕੀਤੀ ਔਰ ਦੂਸਰਾ ਤੁਸੀਂ ਬਿਲਕੁਲ ਸਹੀ ਕਿਹਾ ਕਿ ਇਹ ਇਸ ਸਮੇਂ ਦੇ ਉੱਤੇ ਜਿਹੜਾ ਵਾ ਇਹ ਇਸ ਬ੍ਰਿੰਗਿੰਗ ਕਮਿਊਨਿਟੀਜ਼ ਟੂਗੈਦਰ ਜਿਹੜਾ ਮੇਨ ਫੋਕਸ ਇਹ ਹੈਗਾ ਕਿਉਂਕਿ ਇਸ ਵੇਲੇ ਜਿਹੜਾ ਆਪਾਂ ਭਾਈਚਾਰੇ ਦੀ ਗੱਲ ਕਰਦੇ ਆ ਸਾਂਝ ਦੀ ਗੱਲ ਕਰਦੇ ਆ ਪਿਆਰ ਦੀ ਗੱਲ ਕਰਦੇ ਆ ਔਰ ਸਾਡੀ ਕੈਨੇਡੀਅਨ ਵੈਲਿਊਜ਼ ਦੀ ਗੱਲ ਕਰਦੇ ਹੈਗੇ ਆ ਕੈਨੇਡੀਅਨ ਵੈਲਿਊਜ਼ ਵੀ ਇਹੀ ਹੈਗੀਆਂ ਨੇ ਕੀ ਹੈਗਾ ਕਿ ਅਸੀਂ ਜਿਹੜਾ ਹੈਗਾ ਇੱਕ ਦੂਜੇ ਨੂੰ
ਪਿਆਰ ਕਰੀਏ ਔਰ ਜੇ ਔਖਾ ਸਮਾਂ ਆਉਂਦਾ ਤੇ ਔਖੇ ਸਮੇਂ ਮਦਦ ਕਰੀਏ, ਠੀਕ ਹੈ ਨਾ। ਸੋ ਧਰਮ ਵੀ ਇਹੀ ਸਿਖਾਉਂਦੇ ਹੈਗੇ। ਅੱਜ ਜਿੱਥੇ ਕਮਿਊਨਿਟੀਜ਼ ਦਾ ਮੇਲ ਆ, ਉੱਥੇ ਵੱਖੋ ਵੱਖਰੇ ਧਰਮਾਂ ਦੇ, ਸਾਡੇ ਸਿੱਖ ਧਰਮ ਤੋਂ ਗੁਰਦੁਆਰਾ ਸਾਹਿਬ ਦੇ ਔਰ ਇੱਥੋਂ ਮਸਜਿਦ ਇਕੱਠੇ ਹੋ ਕੇ ਜਿਹੜਾ ਉਦਮ, ਔਰ ਮੈਂ ਦੇਖ ਰਿਹਾ ਪਰਟੀਕੂਲਰਲੀ ਲੋਟ ਆਫ ਵਿਮਨ ਦੈਟ ਵਰ ਕਮਿੰਗ ਥਰੂ ਕਿ ਵੀ ਉਹ ਜਿਹੜੀਆਂ ਇਸ ਵੇਲੇ, ਸੋ ਇਹਦਾ ਮਤਲਬ ਜ਼ਰੂਰਤ ਮਹਿਸੂਸ ਕਰਦੇ ਹੈਗੇ। ਇਹ ਸਾਨੂੰ ਵੀ ਐਜ਼ ਏ ਗਵਰਨਮੈਂਟ ਵੀ ਜਿਹੜਾ ਹੈਗਾ ਉਹ ਇੰਸਪਾਇਰ ਕਰਦਾ ਜਦੋਂ ਇਹ ਪ੍ਰਾਈਵੇਟ ਜਿਹੜੀਆਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਲੈਂਦੀਆਂ ਹੈਗੀਆਂ ਸੰਸਥਾਵਾਂ, ਚਾਹੇ ਉਹ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੋਵੇ, ਚਾਹੇ ਸਾਂਝਾ TV FIV ਮੀਡੀਆ, ਚਾਹੇ ਮੇਨ ਸਟ੍ਰੀਮ ਹੀਰੋ ਆਟਾ, ਜੇ ਆਪਾਂ ਇਹਨਾਂ ਕਰ ਲਈਏ। ਸੋ ਇਹਦੇ ਨਾਲ ਇੰਸਪੀਰੇਸ਼ਨ ਮਿਲਦੀ ਹੈ ਕਿ ਮੈਂ ਫਿਰ ਇੱਕ ਵਾਰ ਸਾਰੀਆਂ ਆਰਗੇਨਾਈਜੇਸ਼ਨ ਦਾ ਧੰਨਵਾਦ ਕਰਦਾ ਔਰ ਮਸਜਿਦ ਦੇ ਜਿਹੜੇ ਸਾਡੇ ਚੇਅਰਮੈਨ ਨੇ ਮਿਸਟਰ ਗੋਂਦਲ, ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਜਿਹੜਾ ਹੈਗਾ ਇਹ ਸਾਂਝ ਨੂੰ ਵਧਾਉਣ ਲਈ ਜਿਹੜਾ ਹੈ ਉਹ ਅੱਗੇ ਸਾਨੂੰ ਮੌਕਾ ਦਿੱਤਾ। ਦੇਖੋ ਇਹ ਹੈਗਾ ਕਿ ਇਹ ਹੁਣ ਆਰਗੇਨਾਈਜੇਸ਼ਨ ਨੇ ਜਿਹੜਾ ਵਾ ਉਹ ਸਾਥ ਦਿੱਤਾ ਮੈਨੂੰ, ਮੈਂ ਉਹਨਾਂ ਤਾਈਂ ਜਿਹੜੀ ਸੀਗੀ ਪਹੁੰਚ ਕੀਤੀ ਔਰ ਆਸ ਆ ਕਿ ਅਸੀਂ ਫਿਊਚਰ ਦੇ ਵਿੱਚ ਹੋਰ ਵੀ ਜੇ ਆਰਗੇਨਾਈਜੇਸ਼ਨ ਸੁਣਦੀਆਂ ਹੈਗੀਆਂ ਨੇ ਤਾਂ ਉਹ ਜੇ ਮਦਦ ਕਰ ਸਕਦੀਆਂ, ਉਹ ਚਾਹੇ ਮੈਨੂੰ ਮਿਲ ਸਕਦੀਆਂ, ਚਾਹੇ ਉਹ ਚੇਅਰਮੈਨ ਗੋਂਦਲ ਹੈਗੇ ਨੇ ਇੱਥੇ ਸਾਡੇ, ਉਹਨਾਂ ਨੂੰ ਮਸਜਿਦ ਦੇ ਵਿੱਚ ਮਿਲ ਕੇ ਜਿਹੜਾ ਹੈਗਾ ਇਹ ਉਦਮ ਕਰ ਸਕਦੇ। ਪਰ ਮੈਂ ਇਹ ਅੱਜ ਮਹਿਸੂਸ ਕਰ ਰਿਹਾ ਵੀ ਇਹ ਵਾਕਿਆ ਹੀ ਜਿਹੜਾ ਮੈਨੂੰ ਨਹੀਂ ਸੀ ਲੱਗਦਾ ਕਿ ਇਹੀ ਜਿਹੀ ਚੀਜ਼ ਦੀ ਪਹਿਲਾਂ ਨੀਡ ਹੈਗੀ, ਪਰ ਜਦੋਂ ਮੈਂ ਅੱਜ ਆ ਕੇ ਮੌਕੇ 'ਤੇ ਦੇਖਦਾ ਹੈਗਾ ਤੇ ਤੁਸੀਂ ਵੀ ਦੇਖਿਆ ਹੋਣਾ ਪਰਟੀਕੂਲਰਲੀ ਜਿਹੜੀਆਂ ਸੀਗੀਆਂ ਜਿਹੜੀਆਂ ਮੈਜੋਰਿਟੀ ਜਿਹੜੀਆਂ ਵਿਮਨ ਇੱਥੇ ਆਈਆਂ। ਸੋ ਇਹ ਜਿਹੜੀ ਚੀਜ਼ ਹੈਗੀ ਹੈ ਦਿਲ ਨੂੰ ਟੁੰਬਣ ਵਾਲੀ ਗੱਲ ਹੈਗੀ ਆ ਤੇ ਹੋਰ ਵੀ ਤੁਹਾਡੇ ਜਿਹੜੇ ਸਾਰੇ ਦਰਸ਼ਕ ਆ ਉਹਨਾਂ ਨੂੰ ਅਪੀਲ ਕਰੂੰਗਾ ਵੀ ਆਓ ਆਪਾਂ ਇਸ ਜਿਹੜੀ ਆ ਕੈਨੇਡੀਅਨ ਵੈਲਿਊਜ਼ ਨੂੰ ਸਾਡੀਆਂ ਆਪਣੀਆਂ ਪਰਸਨਲ ਜਿਹੜੀਆਂ ਮੋਰਲ ਵੈਲਿਊਜ਼ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਸਾਨੂੰ ਕਰਨੀ ਚਾਹੀਦੀ ਹੈ। ਦੇਖੋ COVID-19 ਦੇ ਵਿੱਚ ਫਿਜ਼ੀਕਲ ਡਿਸਟੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈਗਾ। ਹੁਣ ਚਾਹੇ ਇੱਥੇ ਆਏ ਉਹ ਬਥੇਰਾ ਕਹਿੰਦੇ ਕਿਉਂਕਿ ਉਹ ਪਹਿਲਾਂ ਪੁਰਾਣਾ ਪਿਆਰ ਬਣਿਆ ਜੱਫੀ ਪਾ ਕੇ ਮਿਲਣ ਦਾ, ਕਿਉਂਕਿ ਜਿਹੜਾ ਹੈ ਕਮਿਊਨਿਟੀ ਦੇ ਵਿੱਚ ਹੁਣ ਕਾਫੀ ਲੋਕ ਆ ਕੇ ਜੱਫੀ ਪਾ ਕੇ ਮੈਨੂੰ ਮਿਲਣ ਦੀ ਕੋਸ਼ਿਸ਼ ਕਰਦੇ, ਪਰ ਆਈ ਹੈਵ ਟੂ ਟੈਲ ਦੈਮ ਕਿ ਵੀ ਹੈਵ ਟੂ ਮੇਨਟੇਨ ਏ ਫਿਜ਼ੀਕਲ ਡਿਸਟੈਂਸ। ਬਾਕੀ ਆਪਣੇ ਪੂਰੇ ਪ੍ਰੀਕਾਸ਼ਨ, ਹੱਥ ਧੋਣੇ ਜਾਂ ਜਿਹੜਾ ਹੈਗੇ ਸੈਨੀਟਾਈਜ਼ਰ ਜਿਹੜੇ ਨੇ ਉਹ ਯੂਜ਼ ਕਰਨੇ। ਸੋ ਇਹੋ ਜਿਹੀਆਂ ਗੱਲਾਂ ਸਾਨੂੰ ਐਵਰੀਡੇ ਕਰਨੀ ਚਾਹੀਦੀ ਕਿਉਂਕਿ ਇਹ ਸਾਡਾ, ਮੈਨੂੰ ਇਹ ਲੱਗਦਾ ਕਿ ਬਲਜਿੰਦਰ ਭੈਣ ਵੀ ਪਰਮਾਨੈਂਟ ਹੀ ਬਣ ਗਿਆ ਹੁਣ, ਕਿਉਂਕਿ ਅੱਗੇ ਲੱਗਦਾ ਸੀ ਵੀ ਇਹਦੇ ਨਾਲ ਕੀ ਹੈਗਾ ਕਿ ਜਿੰਨਾ ਅਸੀਂ ਬਚਾ ਰੱਖਿਆ ਇਹੀ ਕਾਰਨ ਆ ਕਿ ਅੱਜ BC ਦੇ ਵਿੱਚ ਜਿਹੜੀ ਹੈਗੀ ਆ ਕਰਵ ਅਸੀਂ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਸੂਬਿਆਂ ਦੇ ਵਿੱਚ ਲੀਡਰਸ਼ਿਪ ਲੈ ਕੇ ਫਲੈਟਨ ਕਿਉਂ ਕਰ ਸਕੇ ਕਿ ਲੋਕਾਂ ਨੇ ਸਾਡੀ ਬੜੀ ਮਦਦ ਕੀਤੀ ਤੇ ਇਹੀ ਮੇਰਾ ਮੈਸੇਜ ਹੈਗਾ। ਇੱਕ ਇਹ, ਦੂਸਰਾ ਇਹ ਹੈ ਕਿ ਆਓ ਆਪਾਂ ਰਲ ਮਿਲ ਕੇ ਧਰਮ ਤੋਂ, ਪੋਲੀਟਿਕਸ ਤੋਂ, ਪਰਸਨਲ ਜਿਹੜੀਆਂ ਸਾਡੀਆਂ ਡਿਫਰੈਂਸਿਸ ਤੋਂ, ਰੰਜਿਸ਼ ਨੇ ਉਹਨਾਂ ਤੋਂ ਉੱਚਾ ਉੱਠ ਕੇ ਜਿਹੜਾ ਹੈਗਾ ਅੱਜ ਇੱਕ ਭਾਈਚਾਰੇ ਦੀ, ਹਿਊਮੈਨਿਟੀ ਦੀ, ਇਨਸਾਨੀਅਤ ਦੀ ਜਿਹੜੀ ਸੇਵਾ ਉਹ ਕਰੀਏ। ਸੋ ਇਹੀ ਮੇਰਾ। ਤੇ ਵੈਨਕੂਵਰ ਪੁਲਿਸ ਨੇ ਬੀਤੀ ਰਾਤ ਇੱਕ ਅਪਾਰਟਮੈਂਟ ਬਿਲਡਿੰਗ ਦੀ ਤੀਜੀ ਮੰਜ਼ਲ ਤੇ ਅੱਗ ਲਗਾਉਣ ਵਾਲੇ 26 ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ। ਇਹ ਸ਼ੱਕੀ ਨੌਜਵਾਨ ਨੇ ਅਪਾਰਟਮੈਂਟ ਸੂਟ ਵਿੱਚ ਬੈਰੀਕੇਡ ਲਗਾ ਕੇ ਅੱਗ ਲਗਾ ਦਿੱਤੀ ਸੀ ਅਤੇ ਸੂਟ ਵਿੱਚ ਰਹਿਣ ਵਾਲੇ ਇੱਕ ਬੰਦੇ ਨੂੰ ਹਥਿਆਰ ਦੇ ਨਾਲ ਧਮਕਾਇਆ। ਪੁਲਿਸ ਅਧਿਕਾਰੀਆਂ ਨੇ ਇਸ ਸੰਬੰਧੀ ਰਾਤ ਨੂੰ 11 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਡਰੇਕ ਅਤੇ ਬ੍ਰੌਡ ਸਟਰੀਟ ਦੇ ਨੇੜੇ ਇੱਕ ਅਪਾਰਟਮੈਂਟ ਬਿਲਡਿੰਗ ਵਿੱਚ ਇੱਕ ਸ਼ੱਕੀ ਨੌਜਵਾਨ ਵੱਲੋਂ ਇੱਕ ਆਦਮੀ ਨੂੰ ਧਮਕੀ ਦਿੱਤੀ ਜਾ ਰਹੀ ਹੈ ਅਤੇ ਚਾਕੂ ਨਾਲ ਧਮਕੀ ਦਿੱਤੀ ਜਾ ਰਹੀ ਸੀ। ਸ਼ੱਕੀ ਨੌਜਵਾਨ ਨੇ ਆਪਣੇ ਆਪ ਨੂੰ ਸੂਟ ਦੇ ਅੰਦਰ ਬੈਰੀਕੇਡ ਕੀਤਾ ਅਤੇ ਦਰਵਾਜ਼ੇ ਨੂੰ ਰੋਕਣ ਲਈ ਫਰਨੀਚਰ ਅਤੇ ਹੋਰ ਘਰੇਲੂ ਸਮਾਨ ਦੀ ਵਰਤੋਂ ਕੀਤੀ। ਫਿਰ ਉਸਨੇ ਇੱਕ ਗੱਦੇ ਨੂੰ ਅੱਗ ਲਗਾ ਦਿੱਤੀ। ਅੱਗ ਕਾਰਨ ਇਮਾਰਤ ਨੂੰ ਹੋਏ ਨੁਕਸਾਨ ਦਾ ਅੰਦਾਜ਼ਾ $5 ਲੱਖ ਤੋਂ ਵੀ ਵੱਧ ਦੱਸਿਆ ਗਿਆ। ਕਾਂਸਟੇਬਲ ਤਾਨਿਆ ਵਿਸੈਂਟਨ ਨੇ ਦੱਸਿਆ ਕਿ ਗਸ਼ਤ ਕਰ ਰਹੇ ਅਫਸਰਾਂ, ਐਮਰਜੈਂਸੀ ਰਿਸਪਾਂਸ ਟੀਮ ਅਤੇ ਲੋਕਾਂ ਦੇ ਸਾਂਝੇ ਯਤਨਾਂ ਦੇ ਨਾਲ ਇਮਾਰਤ ਦੇ ਕਈ ਵਸਨੀਕਾਂ ਨੂੰ ਨੇੜਲੇ ਹੋਟਲ ਦੇ ਵਿੱਚ ਲਿਜਾਇਆ ਗਿਆ ਕਿਉਂਕਿ ਧੂਏ ਕਾਰਨ ਉਹ ਅਸੁਰੱਖਿਅਤ ਲੱਗ ਰਹੇ ਸਨ। ਸ਼ੱਕੀ ਨੌਜਵਾਨ ਨੂੰ ਜਦੋਂ ਹਿਰਾਸਤ ਵਿੱਚ ਲਿਆ ਜਾ ਰਿਹਾ ਸੀ ਤਾਂ ਉਹ ਆਪਣੇ ਹੱਥਾਂ ਵਿੱਚ ਫੜੀ ਸੰਗਲੀ ਨਾਲ ਪੁਲਿਸ ਤੇ ਹਮਲਾ ਵੀ ਕਰ ਰਿਹਾ ਸੀ। ਪੁਲਿਸ ਨੇ ਆਖਿਰ ਗੀਨਬੈਨ ਸ਼ਾਟ ਗਨ ਰਾਉਂਡ ਦੀ ਵਰਤੋਂ ਕਰਕੇ ਉਸ ਨੂੰ ਕਾਬੂ ਕੀਤਾ ਤੇ ਹੱਥਕੜੀ ਲਗਾਈ। Afternoon, I'm Constable Tanya Byzantine, Media Relations Officer for the Vancouver Police. Tanya is Tania. Byzantine is Vintin. Last night, just after 11 p.m., Vancouver police officers responded to a call from a man inside an apartment building in the area of Drake Street and Burrard Street. The caller was being threatened by a 26-year-old Vancouver man who was swinging a chain and threatening him with a knife. The victim was so terrified, he went on his balcony and locked himself outside the suite. While inside the suite, the suspect started moving furniture and other large objects in front of the door, barricading himself inside.
The suspect then lit a mattress on fire, causing approximately $500,000 worth of damage. Members of our emergency response section were able to safely get the victim down from the balcony. Our officers worked very quickly and diligently to evacuate the residents of the building. Some of our officers even carried elderly and disabled residents down the stairs to expedite the evacuation. Our patrol officers, members of the emergency response section, and negotiators did an outstanding job working under such pressure and crisis. A dynamic call such as this would not have been possible without the help of Vancouver Fire Rescue Services. They provided us assistance, including the materials to rescue the victim, and for that we're very grateful. Multiple residents of the building were moved to a nearby hotel as the suites were deemed unlivable due to damage from smoke and water. As officers were taking the suspect into custody, he became extremely aggressive and violent. Officers used a beanbag shotgun to gain control of him and to get him into custody before he hurt himself or anybody else. Over a dozen officers were taken to hospital for minor injuries. All have recovered and will be back to work. The suspect was also taken to hospital for minor injuries before he was brought to jail. Vancouver Police will be recommending multiple charges to Crown Counsel that include but are not limited to arson, forcible confinement, mischief, and assault. While at the jail, the suspect assaulted 3 jail guards. Charges of assault peace officer have also been recommended to Crown. This investigation is active and ongoing at this time. Anyone with information is asked to call VPD investigators at 604-717-2541, or they can call Crime Stoppers anonymously at 1-800-222-8477. ਤੇ ਓਨਟੇਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਕਿ ਸਾਰੇ ਗਾਰਡਨ ਕੇਂਦਰ ਨਰਸਰੀਆਂ ਸੋਮਵਾਰ 4 ਮਈ ਨੂੰ ਕਰਬਸਾਈਡ ਸੇਵਾ ਤੇ ਡਿਲੀਵਰੀਜ਼ ਦੁਬਾਰਾ ਖੋਲ ਸਕਦੀਆਂ ਹਨ। ਇਸ ਤੋਂ ਇਲਾਵਾ ਲੌਨ ਕੇਅਰ, ਲੈਂਡਸਕੇਪਿੰਗ, ਫਰਮ, ਆਟੋ ਡੀਲਰ, ਕਾਰ ਵਾਸ਼, ਹੋਰ ਨਿਰਮਾਣ ਵਾਲੀਆਂ ਥਾਵਾਂ ਤੇ ਮਰੀਨਾ ਤੇ ਗੋਲਫ ਕੋਰਸ ਬਾਅਦ ਵਿੱਚ ਖੋਲ੍ਹਣ ਲਈ ਤਿਆਰ ਹੋ ਸਕਦੇ ਹਨ। ਓਨਟੇਰੀਓ ਵੱਲੋਂ ਕਾਰੋਬਾਰਾਂ ਨੂੰ ਸੁਰੱਖਿਅਤ ਢੰਗ ਨਾਲ ਰੀਓਪਨ ਕਰਨ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ। ਅਰਥਚਾਰੇ ਨੂੰ ਰੀਸਟਾਰਟ ਕਰਨ ਲਈ ਹੋਰ ਕੋਈ ਨਿਰਧਾਰਿਤ ਤਰੀਕਾਂ ਅਜੇ ਨਹੀਂ ਐਲਾਨੀਆਂ ਗਈਆਂ। ਆਫਿਸਿਸ ਵਿੱਚ ਵੀ ਫਿਜ਼ੀਕਲ ਡਿਸਟੈਂਸਿੰਗ ਵਾਲਾ ਨਿਯਮ ਜਾਰੀ ਰੱਖਣ, ਰੀਟੇਲ ਡਿਲੀਵਰੀ ਉੱਤੇ ਨਿਰਭਰਤਾ ਅਤੇ ਜਨਤਕ ਟ੍ਰਾਂਜ਼ਿਟ ਵਿੱਚ ਘੱਟ ਤੋਂ ਘੱਟ ਯਾਤਰੀਆਂ ਨੂੰ ਲਿਜਾਣ ਦੀ ਗੱਲ ਆਖੀ ਗਈ ਹੈ। ਪ੍ਰੀਮੀਅਰ ਡਗ ਫੋਰਡ ਨੇ ਓਨਟੇਰੀਓ ਵਾਸੀਆਂ ਦੀ ਹੌਸਲਾ ਅਫਜ਼ਾਈ ਕਰਦੇ ਆਖਿਆ ਕਿ ਤੁਹਾਡੇ ਸਦਕਾ ਹੀ ਅਸੀਂ ਸਕਾਰਾਤਮਕ ਢੰਗ ਨਾਲ ਕਾਫੀ ਸਫਲਤਾ ਹਾਸਲ ਕੀਤੀ ਹੈ। ਉਹਨਾਂ ਆਖਿਆ ਕਿ ਹੁਣ COVID-19 ਦੇ ਮਾਮਲਿਆਂ ਵਿੱਚ ਕਮੀ ਆਉਣ ਕਾਰਨ ਅਸੀਂ ਅਰਥਚਾਰੇ ਨੂੰ ਮੁੜ ਖੋਲ੍ਹਣ ਦਾ ਹੌਸਲਾ ਪਾ ਰਹੇ ਹਾਂ। ਫੋਰਡ ਨੇ ਆਖਿਆ ਕਿ ਉਹ ਸੇਫ ਅਤੇ ਫੂਕ ਕੇ ਕਦਮ ਰੱਖਦਿਆਂ ਹੋਇਆਂ ਜਲਦ ਤੋਂ ਜਲਦ ਹਾਲਾਤ ਆਮ ਵਰਗੇ ਕਰਨਾ ਚਾਹੁੰਦੇ ਨੇ। Thank you. Thank you to everyone out there, and thank you from the bottom of my heart. It's because of you. Thanks to each of you, we've made tremendous progress. We're flattening the curve. We're heading in the right direction. And as we adjust to the new normal, as we continue to look out for ourselves and our loved ones, as we take the necessary precautions, we have reason to be optimistic. As the trends continue downwards, as we continue seeing a reduction in community spread, we're getting closer and closer to opening things back up. And today, we have the groundwork in place. We have the critical pieces we need in place. We have a framework and targets. We have clear sector-specific health guidelines. And with these critical pillars in place, we are in the position now to look at what we can start to open up safely. And based on our framework, based on our robust health and safety guidelines, it is clear that right now there are certain businesses and workplaces that can operate safely. That means they can physically distance their staff and customers, they can put in physical barriers, they can provide contact-free services, or they work outside and are isolated. We have consulted with our Chief Medical Officer, and today we're able to move forward with opening a small list of very specific businesses. Many of these are seasonal businesses
that we're confident can operate safely as long as they comply with public health measures and workplace guidelines. As of Monday, May the 4th, the following businesses will be able to operate: lawn care and landscaping services, garden centers and nurseries with curbside pickup, community gardens, no-touch car washes, auto dealers by appointment only, site preparations for construction projects, and certain essential construction projects such as broadband, telecommunications, municipal projects, and schools. Marinas and golf courses will also be allowed to start getting ready for the season, but not open just yet. Folks, our hard work and perseverance, our patience is paying off. We're at an important starting point, and we should take today as a sign. Today's news shows us that if we stay the course, if we stay vigilant and take the measured approach, we can keep moving in the right direction. We can keep moving ahead with the opening up of the economy. We will still have a long, long way to go. But today is a glimmer of hope. And it couldn't come soon enough. ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ। ਤੁਸੀਂ ਬਣ ਰਹੋ ਸਾਡੇ ਨਾਲ। YouTube ਦੀ ਇਸ ਵੀਡੀਓ ਤੋਂ ਆਉਣ ਵਾਲਾ ਰੈਵਨਿਊ ਕਰੋਨਾ ਪੀੜਤਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਕਰਕੇ ਤੁਸੀਂ ਵੀ ਇਸ ਦੇ ਹਿੱਸੇਦਾਰ ਬਣੋ। ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਦੇਸ਼ ਜਿੱਤੇ ਅਤੇ ਕਰੋਨਾ ਹਾਰੇ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਹੁਣ ਕਰਦੇ ਹਾਂ ਅਗਲੀ ਖਬਰ ਵੱਲ। ਉਧਰ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਟੋਰਾਂਟੋ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਕਾਰਜ ਕੀਤੇ ਜਾ ਰਹੇ ਹਨ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਦੋਂ ਵੀ ਮੁਸੀਬਤ ਆਉਂਦੀ ਹੈ ਤਾਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੀ ਹੈ। ਅੱਜ ਪੂਰਾ ਨਾਰਥ ਅਮਰੀਕਾ ਕਰੋਨਾ ਦੇ ਮਹਾਮਾਰੀ ਦੇ ਨਾਲ ਜੂਝ ਰਿਹਾ ਹੈ। ਅਨੇਕਾਂ ਸਮਾਜ ਸੇਵੀ ਸੰਸਥਾਵਾਂ ਲੋੜਵੰਦਾਂ ਦੀ ਮਦਦ ਕਰ ਰਹੀਆਂ ਹਨ। ਅਜਿਹੇ ਸਮੇਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਵੱਲੋਂ ਵੱਖ-ਵੱਖ ਥਾਵਾਂ ਉੱਪਰ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਬ੍ਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਰੀਜਨਲ ਕੌਂਸਲਰ ਗੁਰਪ੍ਰੀਤ ਸਿੰਘ ਅਤੇ ਸਿਟੀ ਕੌਂਸਲਰ ਹਰਕੀਰਤ ਸਿੰਘ ਨੇ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਅਤੇ ਉੱਘੇ ਬਿਜ਼ਨਸਮੈਨ ਭਾਈ ਕਰਨੈਲ ਸਿੰਘ ਦੁਆਰਾ ਨਾਈਟ ਟੇਬਲ ਸ਼ੈਲਟਰ ਹੋਮਸ ਵਿੱਚ 100 ਦੇ ਕਰੀਬ ਪੀਜ਼ਾ ਪਹੁੰਚਾਉਣ ਤੇ ਉਹਨਾਂ ਦਾ ਧੰਨਵਾਦ ਕੀਤਾ। ਅੱਜ ਇਸੇ ਨਾਈਟਸ ਟੇਬਲ ਕਮਿਊਨਿਟੀ ਕਿਚਨ ਤੇ ਆਏ ਆ ਜਿੱਥੇ ਆਪਣੇ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਤੇ 100 ਪੀਜ਼ੇ ਦੇ ਬਕਸੇ ਡਿਲੀਵਰ ਕੀਤੇ ਆ ਜਿਹੜੇ ਆਪਣੇ ਲੋੜਵੰਦ ਜਿਹੜੇ ਹੋਮਲੈਸ ਲੋਕੀ ਨੇ ਬਹੁਤ ਕਾਫੀ ਸੇਵਾ ਕਰ ਰਹੇ ਆ ਜਿਹੜੀ ਇਹ ਸੁਸਾਇਟੀ ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆ। ਤੇ ਸਾਡੇ ਨਾਲ ਹੁਣ ਆਪਣੇ ਇੰਸਪੈਕਟਰ ਨੈਬ ਚਿੰਜਰ ਆਪਣੇ ਪੀ ਪੁਲਿਸ ਤੋਂ ਵੀ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਸ ਕਹਿਣਾ ਕਿ ਸਾਡੀ ਕਮਿਊਨਿਟੀ ਦੀ ਕਾਫੀ ਜਦੋਂ ਇਕੱਠੇ ਹੋਏ ਆਪਾਂ ਆਪਣੀ ਜਿਹੜੇ ਹੋਮਲੈਸ ਸ਼ੈਲਟਰ ਨੇ ਸਪੋਰਟ ਕੀਤੀ। ਇਹ ਆਪਣੀ ਪੰਜਾਬੀ ਕੌਮ ਦੀ ਆ ਇਕੱਠਿਆਂ ਨਾਲ ਕੀਤਾ ਆਪਾਂ ਤੇ ਰਲ ਮਿਲ ਕੇ ਆਪਾਂ ਲੋਕਾਂ ਦੀ ਸਪੋਰਟ ਕੀਤੀ ਆ ਤੇ ਆਪਣੇ ਭਾਜੀ ਉਹਨਾਂ ਨੇ ਹਰਕੀਤ ਭਾਜੀ ਤੇ ਆਪਣੇ ਗੁਰੂ ਨਾਨਕ ਸੇਵਾ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਬਹੁਤ ਬਹੁਤ ਥੈਂਕ ਯੂ ਇਹਨਾਂ ਦਾ ਕਿ ਆਪਣੇ ਜਿਹੜੇ ਜਿਹਨਾਂ ਕੋਲ ਫੂਡ ਹੈ ਨਹੀਂ ਜਾਂ ਰੋਟੀ ਖਾਣੀ ਪੀਣੀ ਤੁਸੀਂ ਅੱਜ ਬੰਦੋਬਸਤ ਕੀਤਾ ਤੇ ਇੰਤਜ਼ਾਮ ਕੀਤਾ। ਤੇ thank you Gurpreet for on behalf of Peel Police for taking this initiative with everybody in the community and we appreciate the time. Thank you ਭਾਜੀ। ਸੋ ਸਾਡੇ ਨਾਲ ਹੁਣ ਆਪਣੇ ਕਰਨੈਲ ਸਿੰਘ ਵੀ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪ੍ਰੋਗਰਾਮ ਹੈ ਇਹ ਸੇਵਾ ਸੁਸਾਇਟੀ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਂਝਾ ਪ੍ਰੋਗਰਾਮ ਅਸੀਂ ਕੀਤਾ ਹੈ। ਜਿਹੜੇ ਹੋਮਲੈਸ ਪਰਸਨ ਨੇ ਉਹਨਾਂ ਲਈ ਸਰਵ ਕੀਤਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਤਿਗੁਰੂ ਇਸੇ ਤਰ੍ਹਾਂ ਸਾਨੂੰ ਸੇਵਾ ਚਲਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਈ ਨੇਮ ਇਜ਼ ਜੈਸਮੀਨ ਕੌਰ ਤੇ ਮੈਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਤੋਂ ਬੋਲ ਰਹੀ ਹਾਂ।
ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਆਰਗੇਨਾਈਜੇਸ਼ਨ ਹੈਗੀ ਜਿਹੜੀ ਸ਼ਹੀਦ ਪਰਿਵਾਰ ਬੈਕ ਇਨ ਇੰਡੀਆ ਨੀਡੀ ਫੈਮਲੀਜ਼ ਬੈਕ ਇਨ ਇੰਡੀਆ ਪੰਜਾਬ ਨੂੰ ਮਦਦ ਕਰਦੀ ਹੈ after 1984 a lot of sick families were left with no help so it's our duty as Canadian Sikhs or Sikhs around the world who are better and more privileged to help out those families back in India ਸਾਡੀ ਜ਼ਿੰਮੇਵਾਰੀ ਹੈਗੀ ਆ ਕਿ ਉਹਨਾਂ ਨੂੰ ਅਸੀਂ ਸਪੋਰਟ ਦਈਏ ਉਹਨਾਂ ਨੂੰ ਜਿੱਥੇ ਮਰਜ਼ੀ ਹੈਲਪ ਦਈਏ ਸੋ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦੀ ਜੌਬ ਹੈਗੀ ਆ ਐਂਡ ਪ੍ਰਾਇਓਰਿਟੀ ਟੂ ਹੈਲਪ ਦੋਜ਼ ਫੈਮਲੀਜ਼ once again ਜੇ ਤੁਸੀਂ have any questions or reach out to us at one of these numbers but we are always open to answer any questions educate people or help provide any support ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਿਟੀ ਕਾਉਂਸਲਰ ਹਰਕੀਰਤ ਸਿੰਘ ਜਿਹੜੇ ਹੁਣ ਕਮਿਊਨਿਟੀ 'ਚ ਬਹੁਤ ਐਕਟਿਵ ਨੇ ਜਿਨ੍ਹਾਂ ਨੇ ਹੁਣ ਅੱਜ ਇਹਨਾਂ ਨੇ ਵੀ ਕੰਟਰੀਬਿਊਟ ਕੀਤਾ ਇਸ ਇਨੀਸ਼ੀਏਟਿਵ ਵਾਸਤੇ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਆਪਾਂ ਗੁਰੂ ਨਾਨਕ ਲੰਗਰ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ 100 ਪੀਸ ਜਿਹੜੇ ਡੋਨੇਟ ਕੀਤੇ ਆ ਸਾਡੇ ਨਾਈਟਸ ਟੇਬਲ ਸੰਸਥਾ ਨੂੰ ਦੁਨੀਆ ਪਰ ਪਤਾ ਲੱਗ ਗਿਆ ਸਾਡੀ ਸਿੱਖ ਕੌਮ ਹਮੇਸ਼ਾ ਤਿਆਰ ਆ ਜਦੋਂ ਕੋਈ ਨਾ ਕੋਈ ਮੁੱਦਾ ਆਉਂਦਾ ਦੁਨੀਆ ਦੇ ਵਿੱਚ ਆਪਾਂ ਹਮੇਸ਼ਾ ਖੜੇ ਆ ਜੋ ਆਪਾਂ ਕਰ ਸਕਦੇ ਆਪਾਂ ਕਰੋਗੇ ਐਂਡ ਆਪਾਂ ਤਹਿ ਦਿਲੋਂ once again ਧੰਨਵਾਦ ਕਰਦੇ ਹਾਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਦੀ ਸੋ ਮੇਰੇ ਵੱਲੋਂ ਗੁਰੂ ਨਾਨਕ ਸੇਵਾ ਲੰਗਰ ਸੁਸਾਇਟੀ ਵੱਲੋਂ ਅਤੇ ਸਿਟੀ ਆਫ ਬਰੈਂਪਟਨ ਵੱਲੋਂ ਤੁਹਾਡਾ ਥੈਂਕਸ ਕਰਦੇ ਹਾਂ ਅਤੇ ਅਸੀਂ ਇਹ ਵੀ ਤੁਹਾਨੂੰ ਕਹਿੰਦੇ ਹਾਂ ਕਿ ਜੇ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ ਸੁਸਾਇਟੀ ਨੂੰ ਜ਼ਰੂਰ ਕਰੋ ਨਾਈਟ ਸਟੇਬਲ ਨੂੰ ਕਰੋ ਅਤੇ ਅਦਰਵਾਈਜ਼ ਸਿਟੀ ਬਰੈਂਪਟਨ ਵੱਲੋਂ ਅਸੀਂ ਸਾਰਿਆਂ ਨੂੰ ਇਨਕਰੇਜ ਕਰਦੇ ਕਿ ਸਟੇ ਸੇਫ ਸਟੇ ਹੋਮ ਕੀਪ ਗੁੱਡ ਹਾਈਜੀਨ ਅਤੇ ਕੋਈ ਵੀ ਇਸ਼ੂ ਕੋਈ ਕੁਐਸਚਨ ਹੈ ਸਾਨੂੰ 24 ਘੰਟੇ ਤੁਸੀਂ 311 'ਤੇ ਡਾਇਲ ਕਰ ਸਕਦੇ ਹੋ ਮੇਰਾ ਨੰਬਰ 905-874-2609 gurpreet@brampton.ca ਜਾਂ harkees.singh@brampton.ca 'ਤੇ ਤੁਸੀਂ ਕਾਲ ਕਰ ਸਕਦੇ ਹੋ ਪਰ once again ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਫॉर ਆਲ देयर ਗ੍ਰੇਟ ਵਰਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਚੱਲ ਰਹੀ COVID-19 ਮਹਾਮਾਰੀ ਦੌਰਾਨ ਟੋਰਾਂਟੋ ਸਿਟੀ ਕੌਂਸਲ ਵੱਲੋਂ ਵੋਟ ਕਰਕੇ ਸਰਬਸੰਮਤੀ ਦੇ ਨਾਲ ਮੇਅਰ ਜੌਨ ਟੂਰੀ ਦੀਆਂ ਐਮਰਜੈਂਸੀ ਸ਼ਕਤੀਆਂ ਵਿੱਚ ਵਾਧਾ ਕਰ ਦਿੱਤਾ ਗਿਆ ਸਿਟੀ ਕਾਉਂਸਲਰ ਵੱਲੋਂ ਫਿਜ਼ੀਕਲ ਡਿਸਟੈਂਸਿੰਗ ਨਿਯਮਾਂ ਵਿੱਚ ਵੀ ਵਾਧਾ ਕੀਤਾ ਗਿਆ ਇਹ ਨਿਯਮ ਇਸ ਸਮੇਂ ਮਿਊਨਿਸਪਲ ਐਮਰਜੈਂਸੀ ਵੇਲੇ ਸਿਟੀ ਦੇ ਪਾਰਕਸ ਅਤੇ ਜਨਤਕ ਥਾਵਾਂ ਉੱਤੇ ਲਾਗੂ ਹਨ ਇਹ ਮਤਾ ਕਾਉਂਸਲਰਸ ਦੀ ਹੋਈ ਸਪੈਸ਼ਲ ਮੀਟਿੰਗ ਵਿੱਚ ਪਾਸ ਕੀਤਾ ਗਿਆ ਇਸ ਮੀਟਿੰਗ ਵਿੱਚ ਆਨਲਾਈਨ ਵੀਡੀਓ ਕਾਨਫਰੰਸਿੰਗ ਦੀ ਵਰਤੋਂ ਕੀਤੀ ਗਈ ਵੀਡੀਓ ਕਾਨਫਰੰਸਿੰਗ ਪਲੇਟਫਾਰਮ ਦੀ ਵਰਤੋਂ ਕਰਦਿਆਂ ਇਹ ਮਤਾ ਪਾਸ ਕੀਤਾ ਗਿਆ ਅਜਿਹਾ ਪਹਿਲੀ ਵਾਰ ਹੋਇਆ ਕਿ ਕੈਨੇਡਾ ਦੇ ਸਭ ਤੋਂ ਵੱਧ ਆਬਾਦੀ ਵਾਲੇ ਸਿਟੀ ਦੇ ਕਾਉਂਸਲਰਸ ਨੇ ਵਰਚੁਅਲੀ ਮੀਟਿੰਗ ਕੀਤੀ ਹੋਵੇ ਸਿਟੀ ਵੱਲੋਂ ਜਾਰੀ ਬਿਆਨ ਵਿੱਚ ਆਖਿਆ ਗਿਆ ਕਿ ਇਸ ਵਾਅਦੇ ਨਾਲ ਇਹ ਯਕੀਨੀ ਬਣਾਇਆ ਜਾਵੇਗਾ ਕਿ ਕਿਸੇ ਤਰ੍ਹਾਂ ਦੇ ਐਮਰਜੈਂਸੀ ਵਾਲੇ ਹਾਲਾਤ ਵਿੱਚ ਮਿਊਨਿਸਪਲ ਸਰਕਾਰ ਤੇਜ਼ੀ ਨਾਲ ਪ੍ਰਤੀਕਿਰਿਆ ਦੇਣਾ ਜਾਰੀ ਰੱਖੇਗੀ ਇਸ ਦੇ ਨਾਲ ਹੀ ਸਿਟੀ ਅਤੇ ਹੋਰਨਾਂ ਕੰਮਕਾਜ ਤੇ ਵੀ ਧਿਆਨ ਰੱਖਣ ਰਿਕਵਰੀ ਲਈ ਯੋਜਨਾ ਤਿਆਰ ਕਰਨ ਦੇ ਨਾਲ ਸਾਰੇ ਸਥਾਨਕ ਵਾਸੀਆਂ ਦੀ ਸਿਹਤ ਦੀ ਹਿਫਾਜ਼ਤ ਵੀ ਕਰੇਗੀ ਤੇ ਓਨਟਾਰੀਓ ਦੇ ਸਿਹਤ ਦੇ ਮੁੱਖ ਮੈਡੀਕਲ ਆਫੀਸਰ ਡਾਕਟਰ ਡੇਵਿਡ ਵਿਲੀਅਮਸ ਨੇ ਸੂਬੇ ਵਿੱਚ ਤਾਜ਼ਾ COVID-19 ਮਾਮਲਿਆਂ ਬਾਰੇ ਅਪਡੇਟ ਦਿੱਤੀ ਅਤੇ ਜਨ ਸਿਹਤ ਏਜੰਸੀ ਦੀ ਮਹਾਮਾਰੀ ਪ੍ਰਤੀ ਸ਼ੁੱਕਰਵਾਰ ਨੂੰ ਜਾਰੀ ਪ੍ਰਤੀਕਿਰਿਆ ਬਾਰੇ ਵਿਚਾਰ ਵਟਾਂਦਰਾ ਕੀਤਾ ਡਾਕਟਰ ਵਿਲੀਅਮਸ ਨੇ ਆਖਿਆ ਕਿ ਸੂਬੇ ਨੇ ਇੱਕ ਹੋਰ 14 ਦਿਨ ਦਾ ਚੱਕਰ ਮੁਕੰਮਲ ਕਰ ਲਿਆ ਜਿਸ ਵਿੱਚ ਇਹ ਦਰਸਾਇਆ ਗਿਆ ਕਿ ਸਾਡੇ ਕੋਲ ਹੁਣ ਕੇਸ ਘੱਟ ਹਨ ਪ੍ਰਾਂਤ ਵਿੱਚ ਸ਼ੁੱਕਰਵਾਰ ਨੂੰ COVID-19 ਦੇ 421 ਨਵੇਂ ਕੇਸ ਦਰਜ ਕੀਤੇ ਗਏ ਜੋ ਕਿ ਹੁਣ ਕੁੱਲ 16608 ਮਾਮਲੇ ਦਰਜ ਕੀਤੇ ਗਏ ਹਨ COVID-19 ਤੋਂ 39 ਹੋਰ ਮੌਤਾਂ ਵੀ ਹੋਈਆਂ ਹਨ ਜਿਸ ਕਾਰਨ ਹੁਣ ਮ੍ਰਿਤਕਾਂ ਦੀ ਕੁੱਲ ਗਿਣਤੀ 1121 ਹੋ ਗਈ ਹੈ Yes, good afternoon and good 1st of May. And so I said we finished another 14-day cycle and that has demonstrated, as we're hoping to do, that we were wanting to see that we would maintain our plateau in the hospital cases as well as in ICU and that aspect. We wanted to give some evidence that our public health measures were continuing to bend the curve in our community cases, and we're seeing that we have at least plateaued, if not starting to bend it even more, and that I think is to the efforts of all and people doing that. So by staying the task, we continue to move ahead on this portfolio. And as well, it looks like we're starting to make some steady headway in our long-term care facilities, but early days. We're trying to see how that will be, also see if we can bend the curve on that one
and bring that down as quickly as we can because of the concerns we have in that regard. So I'll comment a few more on the next time here. The numbers for today are that we have another 421 cases in IFAS reported today. That gives us a total of 16,608 for Ontario. And the demographics are about the same as we usually. The number of healthcare workers is 2,419, cumulative total since the beginning in January. We continue to have people recovering, and we're up to now 10,825. So that is a very good news aspect there. That's 65%. So as I predicted, that will continue to rise and keep going up. In the hospital, we've seen an increase in the hospitalizations. And as I said, some of that's the impact of our long-term care concerns and lack of and holding back on some of those repatriation from hospitals to long-term care facilities at this time until we get things under control. On the other side, the ICU and the vent numbers are down, and more than just a couple, so that's a good news aspect as well. Still seeing deaths, unfortunately. The amount is not as high as we've seen the last number of days, an increase of 39 for 1,121, so certainly not in the extent we've seen in the last number of days. As far as long-term care is concerned, we have 166 active outbreaks, so that's an increase of 3 since yesterday. And the number of deaths related specifically to the long-term care data is an increase of 26. So that's pretty close to what we saw with the IFAS one, so there is some continuity and agreement of the numbers there, a bit better than usual. The retirement homes, they have 61 homes in an outbreak. And again, some of these numbers are still being clarified because it's a new system for them. We have 555 reported in residence, cumulative, 9 new ones today. 75 new cases reported among staff for a total of 324. And no changes in the deaths in the residents of the retirement homes. The good news is on the testing side, we've now done 294,054 tests. Yesterday we reached a new high, having done 16,532 tests, and there's still just under 12,000 pending investigations. So my guess is that that number would be close to being equaled tomorrow, if not exceed a bit, but we'll have to wait to see. So, and today also you heard from the Premier that with inconsistency with our recommendations of our public health measures, they have noted a number of areas where they have asked businesses to consider those and put those in place to start some aspects in preparation for on Monday. And I'm not going over the list because you have that there in that regard. So in that sense, we'll continue to have those discussions and making sure that the public health guidelines under our current pandemic containment, still we're not into stage 1, will proceed forward. उधर WestJet Airlines Limited ਦਾ ਕਹਿਣਾ ਹੈ ਕਿ ਫੈਡਰਲ ਵੇਜ ਸਬਸਿਡੀ ਪ੍ਰੋਗਰਾਮ ਦੀ ਵਰਤੋਂ ਕਰਦਿਆਂ ਹੋਇਆਂ ਉਹ 1000 ਪਾਇਲਟਸ ਦੀਆਂ ਨੌਕਰੀਆਂ ਬਚਾਉਣ ਵਿੱਚ ਕਾਮਯਾਬ ਹੋਣਗੇ। ਕੈਲਗਰੀ ਸਥਿਤ ਕੰਪਨੀ ਨੇ ਆਖਿਆ ਕਿ COVID-19 ਮਹਾਮਾਰੀ ਕਾਰਨ WestJet ਐਨਕੋਰ ਅਤੇ ਸਵੂਪ ਦੇ ਜਿਨ੍ਹਾਂ ਪਾਇਲਟਸ ਨੂੰ 1 ਮਈ ਅਤੇ 1 ਜੂਨ ਤੱਕ ਛੁੱਟੀ ਤੇ ਜਾਣਾ ਪਿਆ ਸੀ ਹੁਣ ਕੰਮ ਉੱਤੇ ਬਣੇ ਰਹਿਣਗੇ। WestJet ਦੇ ਐਗਜ਼ੀਕਟਿਵ ਵਾਈਸ ਪ੍ਰੈਜ਼ੀਡੈਂਟ ਜੈਫ ਮਾਰਟਿਨ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਐਲਾਨ 에ਅਰਲਾਈਨ ਪਾਇਲਟ ਐਸੋਸੀਏਸ਼ਨ ਦੇ ਨਾਲ ਸਮਝੌਤਾ ਸਿਰੇ ਚੜਾਉਣ ਤੋਂ ਬਾਅਦ ਕੀਤਾ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਹ ਐਲਾਨ 에ਅਰਲਾਈਨ ਪਾਇਲਟ ਐਸੋਸੀਏਸ਼ਨ ਨਾਲ ਸਮਝੌਤਾ ਸਿਰੇ ਚੜਨ ਤੋਂ ਬਾਅਦ ਕੀਤਾ ਗਿਆ। WestJet ਨੇ ਦੱਸਿਆ ਕਿ ਕੈਨੇਡਾ ਐਮਰਜੈਂਸੀ ਵੇਜ ਸਬਸਿਡੀ ਦੀ ਵਰਤੋਂ ਕਰਕੇ ਉਹ ਮਹਾਮਾਰੀ ਤੋਂ ਪਾਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਅਲਬਰਟਾ ਸਰਕਾਰ ਨੇ ਮਈ ਦੇ ਅੰਤ ਤੱਕ ਆਰਥਿਕਤਾ ਮੁੜ ਸ਼ੁਰੂ ਕਰਨ ਦੀ ਇੱਕ ਯੋਜਨਾ ਪੇਸ਼ ਕੀਤੀ ਹੈ। ਪ੍ਰੀਮੀਅਰ ਜੇਸਨ ਕੇਨੀ ਨੇ ਇਸ ਯੋਜਨਾ ਵਿੱਚ 3 ਪੜਾਅ ਦੇ ਤਹਿਤ ਆਰਥਿਕਤਾ ਮੁੜ ਸ਼ੁਰੂ ਕਰਨ ਬਾਰੇ ਆਖਿਆ। ਇਸ ਯੋਜਨਾ ਦੇ ਤਹਿਤ ਕੁਝ ਕੁ ਪਾਬੰਦੀਆਂ 1 ਮਈ ਤੋਂ ਹਟਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕੇਨੀ ਨੇ ਆਖਿਆ ਕਿ ਅਲਬਰਟਾ ਵਿੱਚ COVID-19 ਮਹਾਮਾਰੀ ਹੁਣ ਨਿਯੰਤਰਣ ਵਿੱਚ ਹੈ, ਪਰ ਸਾਵਧਾਨੀਆਂ ਵਰਤਣੀਆਂ ਹਾਲੇ ਵੀ ਜ਼ਰੂਰੀ ਹਨ। ਉਹਨਾਂ ਆਖਿਆ ਕਿ ਅਸੀਂ ਧਿਆਨ ਨਾਲ ਅਤੇ ਸਮਝਦਾਰੀ ਨਾਲ ਅੱਗੇ ਵਧਾਂਗੇ ਕਿਉਂਕਿ ਚੁਣੌਤੀ ਹਾਲੇ ਖਤਮ ਨਹੀਂ ਹੋਈ। ਮੁੱਢਲੀਆਂ ਪਾਬੰਦੀਆਂ ਹਟਾਉਣ ਦੇ ਤਹਿਤ ਜਨਤਕ ਪਾਰਕ, ਪਾਰਕਿੰਗ ਲਾਟ ਆਦਿ ਦੀ ਰੱਖਿਆ ਸ਼ਰਤਾਂ ਤਹਿਤ ਕੀਤੀ ਜਾਣ ਦੀ ਖੁੱਲ੍ਹ ਮਿਲੇਗੀ। ਇਸ ਤੋਂ ਬਾਅਦ 4 ਮਈ ਤੋਂ ਡੈਂਟਿਸਟਸ, ਫਿਜ਼ੀਓਥੈਰੇਪਿਸਟ, ਸੋਸ਼ਲ ਵਰਕਰ ਅਤੇ ਹੋਰ ਕਈ ਸੇਵਾਵਾਂ ਸ਼ੁਰੂ ਕਰਨ ਦੀ ਯੋਜਨਾ। ਇਸ ਤੋਂ ਇਲਾਵਾ ਗੋਲਫ ਕੋਰਸ ਵੀ 4 ਮਈ ਤੋਂ ਖੁੱਲ੍ਹ ਸਕਦੇ ਹਨ। The losses have been hard, and there will, without a doubt, be more to come. And we'll be remembering and grieving the toll of the pandemic for the rest of our lives. As I said before, I won't sugarcoat reality.
The truth is, we still face the most severe economic conditions since the Great Depression of the 1930s. And it will take heroic effort and determination to get Alberta working and growing again. But with today's launch of Alberta's relaunch strategy, we can finally begin to shift our focus from the pain and anxiety of the past few weeks and to start looking with modest hope and cautious confidence towards the future. Now, we're still months from anything that will feel like the normal lives that we all took for granted just a few weeks back. But as we begin to look to a new future, I'd like to thank you for your strength and adaptability, which has allowed our province to respond so effectively. Today's announcement marks the start of a carefully controlled and staged approach to safely reopening Alberta's economy and society and getting Albertans back to work. The full relaunch strategy will allow for the gradual reopening of businesses, services, and recreational opportunities as they're able to reopen under new health guidelines. Each stage will be evaluated and sequenced to ensure public safety is protected while meeting the needs of people, businesses, and to protect against potential future surges in transmission of COVID-19. As we begin to reopen, several safeguards will be in place to protect Albertans, and those safeguards include increasing our COVID-19 testing capacity, which continues to lead the world, robust and comprehensive contact tracing, aided by technology, to quickly notify people who may have been exposed, support for those who have tested positive for COVID-19, to enable isolation and effectively to contain the spread, stronger border controls and airport screening, especially for international travelers, rules and guidance for the use of masks in crowded spaces, especially in areas like mass transit, for example, and maintaining strong protections for the most vulnerable, especially the elderly in long-term care facilities. We have a rapid response plan to deal with future local outbreaks of COVID-19, which was outlined by Dr. Hinshaw yesterday. We can expect to see future local outbreaks, but with more and faster testing in place, increased testing of close contacts, and better public awareness of health guidelines, we're in a position to identify those outbreaks and contain them before they spread and strain our healthcare system. Our plan also includes making testing even more widely available, including testing those in settings that don't have, those people who don't have symptoms, and providing temporary housing for isolation or other needed supports for anyone who's at risk. And in every stage of our relaunch, Albertans will need to continue practicing careful personal hygiene, like washing hands frequently. We'll still need to follow physical distancing requirements of about 2 meters, and we'll all need to stay home if we show symptoms of the virus, such as cough, fever, shortness of breath, runny nose, or sore throat. We anticipate that some businesses and facilities will be able to open as early as May 14th. That will be stage 1, and this is what it will look like. Retail businesses like clothing, furniture, and bookstores will be able to reopen, operating within new public health guidelines, addressing things like the number of customers and disinfecting protocols. Some personal services like hairstyling and barbershops will be able to reopen under strict health guidelines. More dental procedures, physiotherapy, chiropractic, optometry, and similar services will also be able to open under these strict healthcare guidelines. New public health rules tailored to specific types of business will also mean that we can reopen museums and art galleries, daycares with limits, restaurants, cafes, lounges, and bars if they can maintain social distancing, such as public seating at 50% capacity, and some additional outdoor recreation. ਗਲੋਬਲ ਪੱਧਰ ਤੇ ਫੈਲੇ COVID-19 ਮਹਾਸੰਕਟ ਦੇ ਨਾਲ ਹਰ ਦੇਸ਼ ਜੂਝ ਰਿਹਾ ਹੈ। ਤਾਜ਼ਾ ਜਾਣਕਾਰੀ ਦੇ ਮੁਤਾਬਿਕ ਕੋਰੋਨਾ ਵਾਇਰਸ ਮਹਾਮਾਰੀ ਕਾਰਨ ਕੈਨੇਡਾ ਦੇ ਲੋਕਾਂ ਦੀ ਮਾਨਸਿਕ ਸਿਹਤ ਵਿਗੜਦੀ ਜਾ ਰਹੀ ਹੈ। ਇੱਕ ਨਵੇਂ ਸਰਵੇ ਦੇ ਵਿੱਚ ਦੱਸਿਆ ਗਿਆ ਕਿ ਕੈਨੇਡਾ ਵਿੱਚ ਮਰਨ ਵਾਲਿਆਂ
ਦੀ ਗਿਣਤੀ 3100 ਦਾ ਅੰਕੜਾ ਵੀ ਪਾਰ ਕਰ ਚੁੱਕੀ ਹੈ, ਜਦਕਿ 53,000 ਤੋਂ ਵਧੇਰੇ ਲੋਕ ਇਨਫੈਕਟਡ ਹਨ। ਸਰਵੇ ਵਿੱਚ ਆਖਿਆ ਗਿਆ ਕਿ ਇਹ ਪੱਕਾ ਨਹੀਂ ਹੈ ਕਿ ਇਹ ਸਾਰੀਆਂ ਮੌਤਾਂ ਸਿਰਫ ਕੋਰੋਨਾ ਵਾਇਰਸ ਕਾਰਨ ਹੋ ਰਹੀਆਂ ਨੇ। ਸਰਵੇ ਦੇ ਮੁਤਾਬਿਕ ਕੈਨੇਡਾ ਵਿੱਚ ਵਾਇਰਸ ਕਾਰਨ ਮੌਤਾਂ ਦਾ ਅੰਕੜਾ ਜਿਹੜੀ ਤੇਜ਼ੀ ਦੇ ਨਾਲ ਵਧਦਾ ਜਾ ਰਿਹਾ ਹੈ, ਉਂਝ ਹੀ ਇੱਥੇ ਮਾਨਸਿਕ ਸਿਹਤ ਵਾਲੇ ਮਰੀਜ਼ਾਂ ਵਿੱਚ ਭਾਰੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸਰਵੇ ਦੇ ਮੁਤਾਬਿਕ ਕਰੀਬ 50% ਲੋਕਾਂ ਨੂੰ ਲੱਗਦਾ ਹੈ ਕਿ ਕੋਰੋਨਾ ਦਾ ਅਸਰ ਉਹਨਾਂ ਦੀ ਮਾਨਸਿਕ ਸਿਹਤ ਤੇ ਪਿਆ। ਇਸ ਮਾਮਲੇ ਤੇ ਵੋਟਿੰਗ ਕਰਵਾਉਣ ਵਾਲੇ ਇੱਕ NGO ਐਂਗਸ ਰੀਡ ਇੰਸਟੀਚਿਊਟ ਨੇ ਪਾਇਆ ਕਿ ਕਰੀਬ 50% ਕੈਨੇਡੀਅਨਸ ਮੰਨਦੇ ਹਨ ਕਿ ਉਹਨਾਂ ਦੀ ਮਾਨਸਿਕ ਹਾਲਤ ਵਿਗੜਦੀ ਜਾ ਰਹੀ ਹੈ। ਉੱਥੇ 10 ਵਿੱਚੋਂ ਇੱਕ ਨੇ ਦੱਸਿਆ ਕਿ ਉਸਦੀ ਮਾਨਸਿਕ ਸਿਹਤ ਵਿਗੜ ਚੁੱਕੀ ਹੈ। ਤਾਜ਼ਾ ਅਧਿਐਨ ਵਿੱਚ ਆਖਿਆ ਗਿਆ ਕਿ ਨਵੇਂ ਅੰਕੜਿਆਂ ਤੇ ਨਜ਼ਰ ਮਾਰਨ ਤੇ ਕੈਨੇਡਾ ਦੀ ਜਿਹੜੀ ਤਸਵੀਰ ਦਿਸਦੀ ਹੈ ਉਹ ਭਿਆਨਕ ਹੈ। ਪਿਛਲੇ 1 ਮਹੀਨੇ ਤੋਂ ਲੋਕਾਂ ਦੀ ਮਾਨਸਿਕ ਸਿਹਤ ਹੋਰ ਜ਼ਿਆਦਾ ਖਰਾਬ ਹੋਈ ਹੈ। ARI ਨੇ ਆਖਿਆ ਕਿ ਇਹ ਪਤਾ ਲਗਾਉਣ ਲਈ ਨੌਕਰੀ ਜਾਣ ਤੋਂ ਬਾਅਦ ਕੈਨੇਡੀਅਨ ਲੋਕਾਂ ਦੀ ਭਾਵਨਾਤਮਕ ਸਿਹਤ ਦੀ ਕੀ ਹਾਲਾਤ ਹੈ। ਅਨਿਸ਼ਚਿਤਤਾ ਦੇ ਮਾਹੌਲ ਅਤੇ ਵੱਖਰੇ ਰਹਿਣ ਦੇ ਬਾਅਦ ਲੋਕ ਚਿੰਤਾ ਵਿੱਚ ਹਨ। ਜਾਰੀ ਕੀਤੇ ਗਏ ਅੰਕੜਿਆਂ ਵਿੱਚ ਦੱਸਿਆ ਗਿਆ ਕਿ ਲੋਕਾਂ ਨੂੰ ਪੁੱਛਿਆ ਗਿਆ ਕਿ ਉਹ ਪਿਛਲੇ ਕੁਝ ਹਫ਼ਤਿਆਂ ਵਿੱਚ ਕਿਹੋ ਜਿਹਾ ਮਹਿਸੂਸ ਕਰ ਰਹੇ ਹਨ, ਉਹਨਾਂ ਦੇ ਬਾਰੇ ਵਿੱਚ ਦੱਸਣ। ਜਵਾਬ ਵਿੱਚ ਜ਼ਿਆਦਾਤਰ ਮਤਲਬ 44% ਲੋਕਾਂ ਨੇ ਆਖਿਆ ਕਿ ਉਹ ਚਿੰਤਤ ਹਨ। 41% ਲੋਕਾਂ ਨੇ ਆਖਿਆ ਕਿ ਉਹਨਾਂ ਨੂੰ ਬੇਚੈਨੀ ਮਹਿਸੂਸ ਹੋ ਰਹੀ ਹੈ ਤਾਂ 30% ਲੋਕਾਂ ਨੂੰ ਬੋਰੀਅਤ ਮਹਿਸੂਸ ਹੋ ਰਹੀ ਹੈ। ਇਹਨਾਂ ਲੋਕਾਂ ਨੇ ਇਹ ਵੀ ਆਖਿਆ ਕਿ ਉਹ ਸ਼ੁਕਰਗੁਜ਼ਾਰੀ ਦਾ ਅਹਿਸਾਸ ਕਰ ਰਹੇ ਹਨ। ਇਸ ਸਰਵੇ ਦਾ ਉਦੇਸ਼ ਸੀ ਕਿ ਕੈਨੇਡਾ ਦੇ ਲੋਕਾਂ ਦੇ ਹਾਲ ਨੂੰ ਇਸ ਤਸਵੀਰ ਨੂੰ ਕਿਵੇਂ ਦਰਸਾਇਆ ਜਾਵੇ। ਲੋਕ ਮੁਸ਼ਕਿਲ ਦੇ ਸਮੇਂ ਦਾ ਸਾਹਮਣਾ ਕਿਸ ਤਰ੍ਹਾਂ ਕਰ ਰਹੇ ਹਨ, ਕਿਉਂਕਿ ਅਜਿਹਾ ਉਹ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦੇਖ ਰਹੇ ਹਨ। ਮਾਨਸਿਕ ਚੁਣੌਤੀਆਂ ਨਾਲ ਜੂਝਣ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਆਰਥਿਕ ਸੰਘਰਸ਼ ਦੇ ਦੌਰ ਵਿੱਚੋਂ ਲੰਘ ਰਹੇ ਹਨ। ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ। ਤੁਸੀਂ ਬਣੇ ਰਹੋ ਸਾਡੇ ਨਾਲ। YouTube ਦੀ ਇਸ ਵੀਡੀਓ ਤੋਂ ਆਉਣ ਵਾਲਾ ਰੈਵਨਿਊ ਕਰੋਨਾ ਪੀੜਤਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਕਰਕੇ ਤੁਸੀਂ ਵੀ ਇਸ ਦੇ ਹਿੱਸੇਦਾਰ ਬਣੋ। ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਦੇਸ਼ ਜਿੱਤੇ ਅਤੇ ਕਰੋਨਾ ਹਾਰੇ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਹੁਣ ਕਰਦੇ ਹਾਂ ਅਗਲੀ ਖਬਰ ਵੱਲ। ਉਧਰ ਕੋਰੋਨਾ ਮਹਾਮਾਰੀ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੀਨ ਪ੍ਰਤੀ ਹਮਲਾਵਰ ਰੁਖ ਅਖਤਿਆਰ ਕਰ ਲਿਆ। ਉਹਨਾਂ ਨੇ ਪਹਿਲੀ ਵਾਰ ਸਪਸ਼ਟ ਤੌਰ ਤੇ ਆਖਿਆ ਕਿ ਕੋਰੋਨਾ ਵਾਇਰਸ ਦੀ ਉਤਪਤੀ ਚੀਨ ਦੇ ਵੂਹਾਨ ਸ਼ਹਿਰ ਦੀ ਇੱਕ ਵਾਇਰੋਲੋਜੀ ਲੈਬ ਦੇ ਵਿੱਚ ਹੋਈ ਹੈ। ਪੂਰੀ ਦੁਨੀਆ ਦੇ ਵਿੱਚ ਫੈਲ ਚੁੱਕੇ ਇਸ ਵਾਇਰਸ ਦੀ ਲਪੇਟ ਵਿੱਚ ਹੁਣ ਤੱਕ 2,33,000 ਤੋਂ ਵੱਧ ਜ਼ਿੰਦਗੀਆਂ ਦਮ ਤੋੜ ਚੁੱਕੀਆਂ ਨੇ ਤੇ ਵਿਸ਼ਵ ਅਰਥ ਵਿਵਸਥਾ ਤਬਾਹ ਹੋ ਗਈ ਹੈ। ਅਮਰੀਕੀ ਰਾਸ਼ਟਰਪਤੀ ਨੇ ਮਹਾਮਾਰੀ ਫੈਲਾਉਣ ਦਾ ਬਦਲਾ ਲੈਣ ਲਈ ਚੀਨੀ ਉਤਪਾਦਾਂ ਤੇ ਟੈਕਸ ਵਧਾਉਣ ਦਾ ਸੰਕੇਤ ਦਿੱਤਾ। ਟਰੰਪ ਨੇ ਇਹਨਾਂ ਅੰਦਾਜ਼ਿਆਂ ਤੇ ਪਹਿਲੇ ਆਖਿਆ ਸੀ ਕਿ ਉਹ ਇਹਨਾਂ ਤੇ ਗੌਰ ਕਰ ਰਹੇ ਹਨ। ਬਾਅਦ ਵਿੱਚ ਉਹਨਾਂ ਨੇ ਆਖਿਆ ਕਿ ਉਹ ਇਸ ਦੀ ਸੱਚਾਈ ਦੀ ਜਾਂਚ ਕਰਵਾ ਰਹੇ ਹਨ, ਪਰ ਹੁਣ ਉਹਨਾਂ ਸਪਸ਼ਟ ਤੌਰ ਤੇ ਆਖਿਆ ਕਿ ਵੂਹਾਨ ਦੀ ਲੈਬ ਵਿੱਚ ਹੀ ਕੋਰੋਨਾ ਵਾਇਰਸ ਨੂੰ ਵਿਕਸਿਤ ਕੀਤਾ ਗਿਆ। ਟਰੰਪ ਨੇ ਵਾਈਟ ਹਾਊਸ ਵਿੱਚ ਪੱਤਰਕਾਰਾਂ ਦੇ ਨਾਲ ਰੋਜ਼ਾਨਾ ਦੀ ਗੱਲਬਾਤ ਦੇ ਦੌਰਾਨ ਇੱਕ ਸਵਾਲ ਤੇ ਦਾਅਵਾ ਕੀਤਾ। ਉਹਨਾਂ ਤੋਂ ਪੁੱਛਿਆ ਗਿਆ ਸੀ ਕਿ ਕੀ ਉਹਨਾਂ ਨੇ ਅਜਿਹਾ ਕੋਈ ਸਬੂਤ ਦੇਖਿਆ ਜਿਸ ਨਾਲ ਉਹਨਾਂ ਨੂੰ ਇਸ ਗੱਲ ਦਾ ਪੂਰਾ ਯਕੀਨ ਹੋਇਆ ਕਿ ਵੂਹਾਨ ਇੰਸਟੀਚਿਊਟ ਆਫ ਵਾਇਰੋਲੋਜੀ ਵਿੱਚ ਹੀ ਕੋਰੋਨਾ ਦੀ ਉਤਪਤੀ ਹੋਈ ਹੈ। ਤੇ ਇਸ ਤੇ ਉਹਨਾਂ ਆਖਿਆ, ਹਾਂ ਮੈਂ ਦੇਖਿਆ, ਪਰੰਤੂ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਤੁਹਾਨੂੰ ਦੱਸਣ ਦੀ ਅਜੇ ਇਜਾਜ਼ਤ ਨਹੀਂ ਹੈ। ਟਰੰਪ ਨੇ ਇਸ ਦੇ ਇਲਾਵਾ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਤੇ ਸਿਰਫ ਇਹੀ ਆਖਿਆ ਕਿ ਅਜੇ ਜਾਂਚ ਚੱਲ ਰਹੀ ਹੈ ਅਤੇ ਜਲਦ ਹੀ ਸਭ ਕੁਝ ਸਾਹਮਣੇ ਆ ਜਾਵੇਗਾ। ਉਹਨਾਂ ਨੇ ਵੀ ਆਖਿਆ ਕਿ ਚੀਨ ਨਾਲ ਕਾਰੋਬਾਰੀ ਸਮਝੌਤਾ ਹੁਣ ਦੂਜੇ ਦਰਜੇ ਦਾ ਹੋ ਗਿਆ। ਉਹਨਾਂ ਨੇ ਚੀਨ ਤੇ ਨਵਾਂ ਟੈਕਸ ਲਗਾਉਣ ਦੀ ਧਮਕੀ ਦਿੰਦੇ ਹੋਏ ਆਖਿਆ ਕਿ ਉਹਨਾਂ ਦਾ ਪ੍ਰਸ਼ਾਸਨ ਮਹਾਮਾਰੀ ਨੂੰ ਲੈ ਕੇ ਬਦਲੇ ਵਰਗਾ ਕਦਮ ਚੁੱਕਣ ਦੇ ਉਪਾਵਾਂ ਤੇ ਕੰਮ ਕਰ ਰਿਹਾ ਹੈ। ਟਰੰਪ ਨੇ ਇਸ ਦੌਰਾਨ ਆਪਣੀ ਵੀ ਸਿਫਤ ਕੀਤੀ ਤੇ ਕਿਹਾ ਕਿ ਇਹ ਦੇਸ਼ ਯਾਨੀ ਕਿ ਅਮਰੀਕਾ ਬਹੁਤ ਖੁਸ਼ਕਿਸਮਤ ਹੈ। ਮੈਂ ਖੁਸ਼ਕਿਸਮਤ ਹਾਂ ਕਿ ਮੈਂ ਚੀਨ ਤੇ ਬਹੁਤ ਜਲਦੀ ਪਾਬੰਦੀ ਲਗਾਈ। ਜਨਵਰੀ ਵਿੱਚ ਅਸੀਂ ਚੀਨ ਤੇ ਪਾਬੰਦੀ ਲਗਾ ਦਿੱਤੀ ਤੇ ਫਿਰ ਯੂਰਪ ਤੇ। ਉਹਨਾਂ ਕਿਹਾ ਕਿ ਉਹਨਾਂ ਨੂੰ ਜਵਾਬਦੇਹ ਬਣਾਉਣ ਤੋਂ ਪਹਿਲਾਂ ਉਹ ਇਹ ਪਤਾ ਕਰਨਾ ਚਾਹੁੰਦੇ ਸਨ ਕਿ ਕੀ ਹੋਇਆ ਸੀ। ਉਹਨਾਂ ਕਿਹਾ, ਮੈਨੂੰ ਲੱਗਦਾ ਹੈ ਕਿ ਸਾਨੂੰ ਪਤਾ ਲੱਗ ਜਾਵੇਗਾ ਕਿ ਅਸਲ ਵਿੱਚ ਕੀ ਹੋਇਆ ਸੀ। ਅਸੀਂ ਇਸ ਤੇ ਦ੍ਰਿੜਤਾ ਦੇ ਨਾਲ ਕੰਮ ਕਰ ਰਹੇ ਹਾਂ। Exactly where it came from, who it came from, how it happened, separately and also scientifically. So we're going to be able to find it. And my question is, have you seen anything at this point that gives you a high degree of confidence that the Wuhan Institute of Virology was the origin of this virus? Yes, I have. Yes, I have. And what gives you a high degree of confidence that this originated from the Wuhan Institute of Virology? I can't tell you that. I'm not allowed to tell you that. Do you think that withholding information about the virus is related to them trying to undermine your re-election? No, I don't want to put any cast any dispersions. I just will tell you that China would like to see sleepy Joe Biden. They would take this country for a ride like you've never seen before.
Are you insinuating they intentionally let it spread? Well, they could have done it, and I'm just saying, well, one of two things happened. They either didn't do it, and they couldn't do it from a competent standpoint, or they let it spread. ਅਮਰੀਕੀ ਰਾਸ਼ਟਰਪਤੀ ਅਹੁਦੇ ਦੇ ਚੋਣ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਬਣਨ ਦੀ ਦਾਅਵੇਦਾਰੀ ਵਿੱਚ ਅੱਗੇ ਚੱਲ ਰਹੇ ਜੋ ਬਾਈਡਨ ਨੇ ਸੈਨੇਟ ਦੀ ਇੱਕ ਸਾਬਕਾ ਕਰਮਚਾਰੀ ਵੱਲੋਂ ਉਹਨਾਂ ਤੇ ਲਗਾਏ ਗਏ ਸ਼ੋਸ਼ਣ ਦੇ ਦੋਸ਼ਾਂ ਨੂੰ ਸ਼ੁੱਕਰਵਾਰ ਨੂੰ ਖਾਰਜ ਕਰਦੇ ਹੋਏ ਆਖਿਆ ਕਿ ਅਜਿਹਾ ਕਦੇ ਨਹੀਂ ਹੋਇਆ। ਬਾਈਡਨ ਨੇ ਆਪਣੇ ਉੱਤੇ ਲੱਗੇ ਯੌਨ ਸ਼ੋਸ਼ਣ ਦੇ ਦੋਸ਼ਾਂ ਤੇ ਪਹਿਲੀ ਵਾਰ ਜਨਤਕ ਤੌਰ ਤੇ ਬਿਆਨ ਦਿੰਦੇ ਹੋਏ ਆਖਿਆ ਕਿ ਉਹ ਨੈਸ਼ਨਲ ਆਰਕਾਈਵ ਨੂੰ ਇਹ ਪਤਾ ਲਗਾਉਣ ਲਈ ਕਹਿਣਗੇ ਕਿ ਕੀ ਰਿਕਾਰਡ ਵਿੱਚ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਦਰਜ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਤੇ ਲਗਾਏ ਗਏ ਦੋਸ਼ ਸਹੀ ਨਹੀਂ ਹਨ। ਉਹਨਾਂ ਕਿਹਾ ਕਿ ਅਜਿਹਾ ਕਦੇ ਨਹੀਂ ਹੋਇਆ। ਤਾਂ ਦੱਸ ਦਈਏ ਕਿ ਇੱਕ ਮਹਿਲਾ ਨੇ ਬਾਈਡਨ ਤੇ ਸ਼ੋਸ਼ਣ ਦਾ ਦੋਸ਼ ਲਗਾਉਂਦੇ ਹੋਏ ਆਖਿਆ ਸੀ ਕਿ ਇਹ ਘਟਨਾ ਕੈਪੀਟਲ ਹਿੱਲ ਦੀ ਬੇਸਮੈਂਟ ਵਿੱਚ 1993 ਵਿੱਚ ਬਾਈਡਨ ਦੇ ਕਾਰਜਕਾਲ ਵਿੱਚ ਹੋਈ ਸੀ ਅਤੇ ਇਹ 19 ਦਿਨੀ ਉੱਥੇ ਕੰਮ ਕਰਦੀ ਸੀ। ਤੇ ਅਮਰੀਕਾ ਦੇ ਸੂਬੇ ਮਿਸ਼ੀਗਨ ਦੀ ਰਾਜਧਾਨੀ ਲਾਂਸਿੰਗ ਵਿੱਚ ਸੈਂਕੜੇ ਲੋਕਾਂ ਨੇ ਲਾਕਡਾਊਨ ਦੇ ਖਿਲਾਫ ਪ੍ਰਦਰਸ਼ਨ ਕੀਤਾ। ਇਹਨਾਂ ਵਿੱਚ ਕੁਝ ਲੋਕਾਂ ਕੋਲ ਹਥਿਆਰ ਵੀ ਸਨ। ਪ੍ਰਦਰਸ਼ਨਕਾਰੀ COVID-19 ਨੂੰ ਕਾਬੂ ਕਰਨ ਲਈ ਗਵਰਨਰ ਗ੍ਰੇਚੇਨ ਵਿਟਮਰ ਦੇ ਵੱਲੋਂ ਐਲਾਨੇ ਗਏ ਲਾਕਡਾਊਨ ਦਾ ਵਿਰੋਧ ਕਰ ਰਹੇ ਸਨ। ਸੋਸ਼ਲ ਮੀਡੀਆ ਤੇ ਵੀ ਇਹਨਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਹਨ। ਤਸਵੀਰਾਂ ਵਿੱਚ ਪ੍ਰਦਰਸ਼ਨਕਾਰੀਆਂ ਕੋਲ ਹਥਿਆਰ ਦਿਖਾਈ ਦੇ ਰਹੇ ਹਨ। ਟਵਿੱਟਰ ਤੇ ਪੋਸਟ ਕੀਤੀਆਂ ਤਸਵੀਰਾਂ ਤੇ ਵੀਡੀਓਜ਼ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਕਰਮਚਾਰੀ ਪ੍ਰਦਰਸ਼ਨਕਾਰੀਆਂ ਨੂੰ ਕੈਪੀਟਲ ਬਿਲਡਿੰਗ ਵਿੱਚ ਦਾਖਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਨ। ਤਾਂ ਦੱਸ ਦਈਏ ਕਿ ਗ੍ਰੇਚੇਨ ਨੇ 23 ਮਾਰਚ ਨੂੰ ਸਟੇ ਹੋਮ ਸਟੇ ਸੇਫ ਨਾਂ ਦਾ ਕਾਰਜਕਾਰੀ ਹੁਕਮ ਜਾਰੀ ਕੀਤਾ ਸੀ, ਜਿਸ ਤਹਿਤ ਸਥਾਨਕ ਨਿਵਾਸੀਆਂ ਤੇ ਨੌਕਰੀ ਪੇਸ਼ੇ ਲਈ ਘਰੋਂ ਬਾਹਰ ਨਿਕਲਣ, ਜਨਤਕ ਸਮਾਰੋਹਾਂ ਅਤੇ ਸਥਾਨਕ ਹਸਪਤਾਲਾਂ, ਮਾਲ ਅਤੇ ਰੈਸਟੋਰੈਂਟਸ ਵਿੱਚ ਜਾਣ ਤੇ ਪਾਬੰਦੀ ਲਗਾ ਦਿੱਤੀ ਗਈ ਸੀ ਤਾਂ ਕਿ ਕੋਰੋਨਾ ਵਾਇਰਸ ਨੂੰ ਫੈਲਣ ਤੋਂ ਰੋਕਿਆ ਜਾ ਸਕੇ। ਅਮਰੀਕਾ ਵਿੱਚ ਕੋਰੋਨਾ ਵਾਇਰਸ ਦੇ ਸਭ ਤੋਂ ਵੱਧ ਮਰੀਜ਼ ਹਨ। ਇਸ ਦੇ ਬਾਵਜੂਦ ਲੋਕ ਬਿਮਾਰੀ ਵਧਾਉਣ ਵਾਲੀਆਂ ਹਰਕਤਾਂ ਕਰ ਰਹੇ ਨੇ। How did they come up with this number of 6 feet? I think they just pulled it out of their rear ends. Maybe it's 5, maybe it's 3.5, maybe it's 8, I don't know. But why 6? ਅਮਰੀਕਾ ਦੇ ਦੂਜੇ ਸਭ ਤੋਂ ਵੱਡੇ ਸੂਬੇ ਟੈਕਸਸ ਦੇ ਵਿੱਚ ਸ਼ੁੱਕਰਵਾਰ ਨੂੰ ਕਾਰੋਬਾਰ ਅੰਸ਼ਕ ਰੂਪ ਤੋਂ ਖੋਲ ਦਿੱਤੇ ਗਏ ਨੇ ਤਾਂ ਜੋ ਲੋਕਾਂ ਨੂੰ ਰੋਜੀ ਰੋਟੀ ਦੇ ਸਾਧਨ ਮਿਲ ਸਕਣ। ਹਾਲਾਂਕਿ ਸੂਬੇ ਵਿੱਚ ਕੋਰੋਨਾ ਵਾਇਰਸ ਦੀਆਂ ਮੌਤਾਂ ਦੀ ਗਿਣਤੀ ਵਿੱਚ ਅਚਾਨਕ ਵਾਧਾ ਹੋਇਆ। ਟੈਕਸਸ ਵਿੱਚ ਸ਼ੁੱਕਰਵਾਰ ਨੂੰ 50 ਤੋਂ ਜ਼ਿਆਦਾ ਕੋਰੋਨਾ ਵਾਇਰਸ ਦੇ ਮਰੀਜ਼ਾਂ ਦੀ ਮੌਤ ਹੋ ਗਈ ਅਤੇ ਮਾਰਚ ਦੇ ਮੱਧ ਵਿੱਚ ਰੋਗ ਦੇ ਕਾਰਨ ਪਹਿਲੀ ਮੌਤ ਹੋਈ ਸੀ। ਉਸ ਤੋਂ ਬਾਅਦ ਕਿਸੇ ਇੱਕ ਦਿਨ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਦੀ ਗਿਣਤੀ ਹੈ। ਰਾਜ ਵਿੱਚ ਕੋਰੋਨਾ ਵਾਇਰਸ ਦੇ 1033 ਨਵੇਂ ਮਾਮਲੇ ਸਾਹਮਣੇ ਆਏ ਹਨ, ਜੋ ਕਿ 10 ਅਪ੍ਰੈਲ ਤੋਂ ਬਾਅਦ ਹੁਣ ਤੱਕ ਦੇ ਸਭ ਤੋਂ ਜ਼ਿਆਦਾ ਮਾਮਲੇ ਹਨ। ਟੈਕਸਸ ਵਿੱਚ ਹੁਣ ਤੱਕ ਕੋਰੋਨਾ ਵਾਇਰਸ ਦੇ 29,000 ਤੋਂ ਜ਼ਿਆਦਾ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਕਰੀਬ 810 ਲੋਕਾਂ ਦੀ ਮੌਤ ਹੋਈ ਹੈ। ਅਮਰੀਕਾ ਕੋਰੋਨਾ ਵਾਇਰਸ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਦੇਸ਼ਾਂ ਵਿੱਚੋਂ ਇੱਕ ਹੈ ਤੇ ਇੱਥੇ 10 ਲੱਖ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੋ ਚੁੱਕੇ ਹਨ, ਜਦਕਿ 62,000 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ। ਗਵਰਨਰ ਗ੍ਰੇਗ ਐਬਾਟ ਨੇ ਕੁਝ ਕਾਰੋਬਾਰਾਂ ਤੋਂ ਪਾਬੰਦੀ ਹਟਾਉਣ ਦਾ ਐਲਾਨ ਕੀਤਾ। ਲੋਕਾਂ ਦੇ ਘਰਾਂ ਵਿੱਚ ਰਹਿਣ ਦਾ ਆਦੇਸ਼ 4 ਅਪ੍ਰੈਲ ਤੋਂ ਜਾਰੀ ਸੀ ਤੇ ਇਹ ਆਦੇਸ਼ ਵੀਰਵਾਰ ਅੱਧੀ ਰਾਤ ਨੂੰ ਖਤਮ ਹੋ ਗਿਆ ਤੇ ਸਾਰੇ ਰੀਟੇਲ ਸਟੋਰ, ਰੈਸਟੋਰੈਂਟਸ, ਸਿਨੇਮਾ ਘਰ, ਮਾਲ, ਮਿਊਜ਼ੀਅਮ ਨੂੰ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ, ਪਰ ਆਖਿਆ ਗਿਆ ਕਿ ਸਿਰਫ 25% ਲੋਕਾਂ ਨੂੰ ਹੀ ਆਉਣ ਦੀ ਇਜਾਜ਼ਤ ਹੋਵੇਗੀ। ਚਰਚ ਵਿੱਚ ਪ੍ਰਾਰਥਨਾ ਕਰਨ ਲਈ ਵੀ ਇਜਾਜ਼ਤ ਦੇ ਦਿੱਤੀ ਗਈ ਹੈ। ਆਊਟਡੋਰ ਖੇਡਾਂ ਦੇ ਲਈ ਵੀ ਇਜਾਜ਼ਤ ਦੇ ਦਿੱਤੀ ਗਈ ਹੈ, ਪਰ ਇਨ੍ਹਾਂ ਵਿੱਚੋਂ 4 ਤੋਂ ਜ਼ਿਆਦਾ ਪ੍ਰਤੀਭਾਗੀ ਨਹੀਂ ਹੋਣਗੇ। ਪਰ ਜਨਤਕ ਸਵਿਮਿੰਗ ਪੂਲ, ਬਾਰ, ਜਿਮ ਅਤੇ ਮਸਾਜ ਪਾਰਲਰ ਬੰਦ ਰਹਿਣਗੇ। तो उधर ब्रिटेन की सरकार ने दावा किया कि देश में रोजाना 1 लाख कोरोना वायरस की जांच करवाई जा सकती है। वो इस टीचे को प्राप्त करने के बहुत नेड़े ने। ब्रिटिश सरकार ने कहा कि असीं जल्द ही वड्डी गिनती में जांच करवाउण दे योग होवांगे। देश में कोरोना के मरीजों की सही गिनती का पता लगाउण विच सहायता करेगा। सेहत सकत्तर मैट हैनकॉक ने कोरोना वायरस लई टैस्टां की गिनती 1,22,347 दस दी है, जिसने पिछले महीने सरकार द्वारा निर्धारित 1 लाख के टीचे को पार कर लिया। उन्होंने कहा कि कोरोना वायरस के प्रसार के पहले हफ्ते में सिर्फ 5,000 टैस्टां का प्रबंध सी ते हुण इन्हां दा प्रबंध 1 लाख तो वध कर दिता गया। इस तो बाद ये टैस्ट की समर्था वध गई है। हुण यूके विच हर रोज़ 1 लाख टैस्ट करवाउण दे लोग योग होणगे। ये टैस्ट लाभदायक है क्योंकि कोरोना वायरस की रोकथाम लई अजे कोई दवाई नहीं लभी है। अजिहे विच कोरोना तो बचण लई जांच लाभदायक बन जाती है। That we have met our goal. The number of tests yesterday, on the last day of April,
was 122,347. This unprecedented expansion in British testing capability is an incredible achievement, but it is not my achievement. It is a national achievement. Home tests are produced in a different way to the tests at drive-through centres. So John can take us through the exact breakdown of the 122,347 tests yesterday. I'd just add that in total, we now, over the entire testing programme since the test was invented, have done over 1 million tests now. 1,023,824. As we've developed new ways of delivering tests, we've taken advice from officials as to how they should be counted. So the tests that are within the control of the programme, which is the great majority, are counted when the tests are undertaken in our laboratories. But for any test which goes outside the control of the programme, they're counted when they leave the programme. So that's the tests that are mailed out to people at home and the tests that go out in the satellite. So that's the way they are counted, have always been counted, and the way we were advised to count them by officials. And just to build on this point of testing for contact tracing, the thing is, once we have contact tracing in large scale, then you want to be able to test people as soon as possible so that you know if there's a positive test, so that then the people they've been in close contact with can be advised to act accordingly and isolate so that they don't pass on the disease. So that is a very important other new part of the priority within testing once we get that up and running by the middle of the month. ਇਸ ਸਨ ਅੱਜ ਦੀਆਂ ਖਬਰਾਂ ਪਰ ਜਾਣ ਤੋਂ ਪਹਿਲਾਂ ਇੱਕ ਨਜ਼ਰ ਫਿਰ ਤੋਂ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 1500 ਕਿਸਮਾਂ ਦੀਆਂ ਮਿਲਟਰੀ ਸਟਾਈਲ ਬੰਦੂਕਾਂ ਤੇ ਪਾਬੰਦੀ ਲਗਾਉਣ ਦਾ ਕੀਤਾ ਐਲਾਨ। ਬ੍ਰਿਟਿਸ਼ ਕੋਲੰਬੀਅਨ ਕਾਮਿਆਂ ਦੇ ਲਈ $1000 ਦੇ BC ਐਮਰਜੈਂਸੀ ਬੈਨੀਫਿਟ ਵਾਸਤੇ ਆਨਲਾਈਨ ਅਰਜ਼ੀਆਂ ਹੁਣ ਖੁੱਲੀਆਂ। ਪਹਿਲੇ 45 ਮਿੰਟਾਂ ਵਿੱਚ 16399 ਲੋਕਾਂ ਨੇ ਕੀਤਾ ਅਪਲਾਈ। ਓਨਟਾਰੀਓ ਵਿੱਚ COVID-19 ਕਾਰਨ 39 ਨਵੀਆਂ ਮੌਤਾਂ, 421 ਨਵੇਂ ਕੇਸ ਦਰਜ। ਇੱਕ ਸਰਵੇ ਦੇ ਅਨੁਸਾਰ ਕੈਨੇਡੀਅਨਸ ਦੇ ਵਿੱਚ ਚਿੰਤਾ ਤੇ ਤਣਾਅ ਵਧਿਆ। ਟਰੰਪ ਦਾ ਸੰਕੇਤ ਕਿ ਉਹਨਾਂ ਸਬੂਤ ਦੇਖਿਆ ਕਿ COVID-19 ਨੂੰ ਵੂਹਾਨ ਲੈਬ ਵਿੱਚ ਸੀ ਬਣਾਇਆ। UK ਕੋਰੋਨਾ ਵਾਇਰਸ ਟੈਸਟ ਦੀ ਗਿਣਤੀ ਪਹੁੰਚੀ 1 ਲੱਖ ਪਾਰ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। YouTube ਦੀ ਇਸ ਵੀਡੀਓ ਤੋਂ ਆਉਣ ਵਾਲਾ ਰੈਵਨਿਊ ਕਰੋਨਾ ਪੀੜਤਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਕਰਕੇ ਤੁਸੀਂ ਵੀ ਇਸ ਦੇ ਹਿੱਸੇਦਾਰ ਬਣੋ। ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਦੇਸ਼ ਜਿੱਤੇ ਅਤੇ ਕਰੋਨਾ ਹਾਰੇ।